सत श्री अकाल, नमस्कार, आदाब, दर्शकों, मैं तुहाडा गुरलाल फिर हाजिर प्रोग्राम ओपन प्लेटफॉर्म लैके तुहाडे रूबरू हुन्ना। मैं ट्यूजडे, वेंसडे, थर्सडे शाम नू 9 बजे पैसिफिक टाइम साडे कैलिफोर्निया स्टूडियो तो। दर्शकों, बहुत खबरां जिहड़ियां ध्यान मंगदियां ने पिछले वीरवार तो लैके हुण तक, पर पिछले 24 तों 48 घंटियां दे विच जो मंदभागियां घटनावां वापरियां ने उह बहुत ज़्यादा ध्यान मंगदियां ने, कई पॉजिटिव नोट भी ने। दर्शकों, गल करते हैं आपां कि किसान अंदोलन तो आपदी जगह चल ही रहा, किसान अंदोलन आपदी जगह चल रहा, पर उस तो बिच बिच जिहनूं पंजाबी च कहिंदे चिंजड़ियां छेड़नियां, की लोड़ सी कि हरियाणा दे मुख्यमंत्री कोविड सेंटर का उद्घाटन करन हिसार जांदे हैं ते उत्थे किसानां दा घराव ते बौली बरबरता नाल किसानां ते लाठीचार्ज किया जाता है। दर्शकों, लाठीचार्ज होर भी कई जगह पर होंगे, पर जिहड़े हालात हिसार दे विच बन गए सी, तुसीं सारयां ने तस्वीरां देखियां होणियां, वो जिहड़े लाठीचार्ज होए आ लेडीज़ ते भी, जेंट्स ते, बजुर्गां दे उत्ते, उस चीज़ का किसानां दे मानसिक पटल ते की असर पऊगा, कदे सोचा? उस तो बाद हिसार दे नेड़े कई पिंडां च पंचायतां हुंदियां ने, दर्शकों ओह मते पास करदियां ने कि असीं कोविड सेंटर या कोविड दे कोई रूल ही नहीं मन्नांगे, जे प्रशासन आया तो हालात होर विगड़नगे। हो सकदा वह कई जगह पर आप जगह सही होण, कई जगह पर गलत होण, तुसीं आपदे विचार रख सकते हो फोन करके। और उस तो बाद आपां गल करदे हां दर्शकों कि जे प्रधानमंत्री साहब दिल्ली तो बह के साउथ की किसी सिटी के किसी चीज़ का उद्घाटन वर्चुअली कर सकते हैं, तो सीएम साहब मान्योग मनोहर लाल खट्टर भी यहोजा काम कर लेना चाहिए सी, जदों पता सीगा कि हालात बिगड़ सकते ने। उस तो बाद दर्शकों आप गल करांगे कि जिहड़ा न्यू म्यूटेंट जिहड़ा वायरस का नवां रूप इस टाइम इंडिया च एंटर कर रहा है, कोई कहिंदा सिंगापुर तो आ रहा, कोई कहिंदा कितों होर आ रहा, जिहड़ा कि बच्चों पर भी भारू पै सकता है। उस तो बाद आप गल करांगे दर्शकों कि इस टाइम 70 तों 80% जिहड़े मैडिकल दे विच यूज़ होने वाले उपकरण है वह बाहरों इंपोर्ट किए जा रहे हैं इंडिया तो। दर्शकों, आप गल्लां बहुत वड्डियां वड्डियां करते हैं विश्व गुरु बनन दियां, चंगी गल बनना भी चाहिए, पर एहो जी महामारी च अपना एड्डी वड्डी आबादी वाला देश किते ना किते तो आत्मनिर्भर होना चाहिए, इत्ते विचार करांगे। गल्लां होर बहुत ने, आप गल करांगे अपने नाल मुअज्जज़ मेहमान अज जुड़ गए ने इंडिया तो, चंडीगढ़ तो साढ़े बहुत ही माणयोग सीनियर एडवोकेट ते स्वराज इंडिया पार्टी दे हरियाणा स्टेट के प्रेजिडेंट श्री राजीव गुदारा जी, पहला उन्हों का स्वागत करांगे, तो उस तो बाद आपां क्वेश्चन जो है उन्हां तो जरूर करांगे, तो कई गल्लां समझण की कोशिश करांगे। पहला स्वागत करते हैं, स्वागत है जी गुदारा साहब, बहुत बहुत धन्यवाद तुहाडा। शुक्रिया जी, शुक्रिया गुदारा साहब। जी मन खराब होया कई न्यूज़ ते कई पिक्चर तस्वीर देख के, तुसी आपदी अंतरात्मा ते झात मार के जरूर दसना गुदारा साहब कि जिहड़ा हिसार दे विच भाणा वरत्या उत्थे लाठीचार्ज होया, हुंदे रहिंदे छोटी मोट छुटपुट घटनावां, वो भी आपां नहीं उस समर्थन च नहीं है, पर मेरा क्वेश्चन है बजुर्ग मातावां ते बजुर्ग जिहड़े साडे वड्डे बजुर्ग सीगे वह भी, तो एक किसी ने मैनूं दस्सिया एक बच्चे दे भी चोट आई है, तुहानूं नहीं लगता गुरदारा साहब कि यह किते ना किते साडी प्रजातंत्र नूं, साडे लोकतंत्र नूं किते ना किते ठेस पहुँचा रहा है, नहीं होना चाहिए सी? गुरलाल जी, इहदे च तां कोई शक ही नहीं, बहुत मंदभागी गल है जी, कि भी लोगों से लाठीचार्ज बना स्टेट वालों, इहनूं तां कितें भी स्वीकार नहीं किया जा सकता, इह ते सवाल हमेशा ही रहणगे, सवाल करने भी चाहिए। घटनावां असीं भी देखियां, फोटोआं देखियां जो कुछ उत्ते वापरिया, पर गुरलाल जी कल मैंने एक ट्वीट किया सी फेसबुक पे, पोस्ट सी जी, तो वे सी कि अज जिहड़े दौर दे विच असीं हैगे आं, इहदे विच गंभीर विमर्श, संजीदा विमर्श, थोड़ी महीन गल दा दौर कित्थों किवें पैदा करिए, यह बेसिक सवाल जी। इस करके सवाल यह है, पहला जिवें तुसीं जिक्र किया मुख्यमंत्री का उद्घाटन करन खुद आ, कोरोना नॉर्म्स नूं तोड़ के उत्थे भीड़ कट्ठी कर जी, कोई लोड़ नहीं सी, ना सिर्फ लोड़ नहीं सी बल्कि गलत सीगा, नियमां दे विरुद्ध सी,
ਤੁਸੀਂ ਸਰਕਾਰੀ ਕਾਨੂੰਨ ਸਰਕਾਰੀ ਨਿਯਮ ਸੀਗੇ ਵਰਚੁਅਲੀ ਜਿਹੜਾ ਕਰ ਸੀਐਮ ਸਕਦੇ ਸੀ ਬਹਿ ਕੇ। ਬਿਲਕੁਲ ਵਰਚੁਅਲੀ ਕਰ ਸਕਦਾ ਸੀ, ਕਰਨਾ ਹੀ ਚਾਹੀਦਾ ਸੀ, ਕਰ ਨਹੀਂ ਸਕਦਾ ਸੀ ਹਾਂਜੀ ਹਾਂਜੀ ਕਰਨਾ ਕਿਉਂਕਿ ਹੀ ਚਾਹੀਦਾ ਜੀ। ਇਤਨੀ ਭੀੜ ਜੁਟਾਣਾ, ਸਾਰੇ ਨੋਮ ਸਾਰੇ ਲਾਜ਼ ਡਿਜ਼ਾਸਟਰ ਮੈਨੇਜਮੈਂਟ ਦੇ ਤਹਿਤ ਤੁਸੀਂ ਐਫਆਈਆਰ ਕਰ ਰਹੇ ਹੋ, ਉਹਦੀ ਉਲੰਘਣਾ ਸੀ, ਬਲਕਿ ਮੁੱਖ ਮੰਤਰੀ ਉਹਦੀ ਉਲੰਘਣਾ ਸਿੱਧੇ ਸਿੱਧੇ ਕਰਕੇ ਦੋਸ਼ੀ ਅਪਰਾਧ ਕਰ ਰਹੇ ਸੀ, ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ। ਜੀ ਪਰ ਸੋਚਣ ਦੀ ਗੱਲ ਅਗਲੀ ਵੀ ਹੈ ਕਿ ਮੈਂ ਕਿਸਾਨ ਮੂਵਮੈਂਟ ਦੇ ਆਗੂਆਂ ਨੂੰ, ਕਿਸਾਨ ਮੂਵਮੈਂਟ ਦੇ ਵਿੱਚ ਲੱਗੇ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਕੀ ਅਸੀਂ ਆਪਦੇ ਪ੍ਰੋਟੈਸਟ ਕਿਸ ਤਰ੍ਹਾਂ ਹੋਣਗੇ, ਕਿਵੇਂ ਹੋਣਗੇ, ਉਹਦੇ ਬਾਰੇ ਕੋਈ ਬਹੁਤ ਸੰਜੀਦਾ ਵਿਚਾਰ ਬਣਾ ਸਕਦੇ ਹਾਂ ਜੀ ਕਿ ਬਿਲਕੁਲ ਪਲੈਨਿੰਗ ਸੀ ਕਿ ਅਸੀਂ ਜੀ ਬਿਲਕੁਲ ਉੱਥੋਂ ਤੱਕ ਜਾਣਾ ਹੈ, ਜਾਂ ਇਹ ਸੀ ਕਿ ਪ੍ਰੋਟੈਸਟ। ਇਸ ਕਰਕੇ ਸਵਾਲ ਇਹ ਵੀ ਹੈ ਕਿ ਸਰਕਾਰ ਆਪਦਾ ਪਕਸ਼ ਰੱਖਦੀ ਹੈ, ਸਰਕਾਰ ਦੇ ਆਪਦੇ ਯੂਟਿਊਬ ਨੇ, ਸਰਕਾਰ ਦੇ ਆਪਦੇ ਚੈਨਲ ਨੇ, ਸਰਕਾਰ ਦੇ ਆਪਦੇ ਮੀਡੀਆ ਨੇ, ਸਰਕਾਰ ਦਾ ਬਹੁਤ ਵੱਡਾ ਤੰਤਰ ਹੈ ਜਿਹਦੇ ਜੀ ਰਾਹੀਂ ਤਰ੍ਹਾਂ ਤਰ੍ਹਾਂ ਦੀ ਫੈਲਾਈ ਜਾਂਦੀਆਂ ਨੇ। ਦੂਜੇ ਪਾਸੇ ਕਿਸਾਨ ਦੇ ਪਕਸ਼ ਦੇ ਵਿੱਚ ਖੜੇ ਲੋਕਾਂ ਦੀ ਆਵਾਜ਼ ਵੀ ਹੈ ਜਿਹੜੀ ਬਹੁਤ ਬੁਲੰਦ ਹੈ, ਜੀ ਬਹੁਤ ਤੇਜ਼ੀ ਨਾਲ ਜਿਹੜੀ ਸਕਸ਼ਮ ਹੋਈ ਹੈ ਆਪਦੀ ਗੱਲ ਕਹਿਣ, ਉਹ ਵੀ ਆਪਦੀ ਗੱਲ ਕਹਿ ਰਹੀ ਹੈ। ਪਰੰਤੂ ਮੈਨੂੰ ਅਲਟੀਮੇਟਲੀ ਲੱਗਦਾ ਕਿ ਦੋਵੇਂ ਗੱਲਾਂ ਸੁਣਨ ਤੋਂ ਕੁਝ ਸਵਾਲ ਨੇ ਜਿਹੜੇ ਉੱਠਦੇ ਨੇ, ਇਹ ਉਹ ਸਮੇਂ ਆ ਗਿਆ ਹੈ ਜਦੋਂ ਅਸੀਂ ਉਹਨਾਂ ਸਵਾਲਾਂ ਬਾਰੇ ਵਿਚਾਰ ਕਰੀਏ, ਸਮਾਜ ਵੀ ਸਵਾਲਾਂ ਬਾਰੇ ਵਿਚਾਰ ਕਰੇ, ਕਿਸਾਨ ਮੂਵਮੈਂਟ ਵੀ ਕਰੇ। ਜੀ ਮੇਰੇ ਮਨ 'ਚ ਜਿਹੜਾ ਸਵਾਲ ਹੈ, ਜਿਵੇਂ ਮੁੱਖ ਮੰਤਰੀ ਨੂੰ ਤਾਂ ਕਿਸੇ ਪੱਖੋਂ ਉੱਥੇ ਆਉਣ ਦਾ ਕੋਈ ਮਤਲਬ ਨਹੀਂ ਸੀ, ਇਹ ਆਪਣੇ ਆਪ 'ਚ ਅਪਰਾਧ ਘਟਿਤ ਹੋ ਰਿਹਾ ਸੀ, ਮੁੱਖ ਮੰਤਰੀ ਆਏ ਤੇ ਇੰਨੀ ਭੀੜ ਜੁਟਾਈ, ਫਿਰ ਉੱਥੇ ਜਦੋਂ ਲੋਕ ਪ੍ਰੋਟੈਸਟ ਕਰ ਰਹੇ ਨੇ ਉਹਨਾਂ ਦੀ ਲਾਠੀਚਾਰਜ ਕਰਨਾ, ਇੰਨੀ ਬਰਬਰ ਕਰਨਾ, ਇਹਨੂੰ ਵੀ ਬਿਲਕੁਲ ਨਿੰਦਾ ਕਰਨੀ ਹੋ, ਪਰ ਫਿਰ ਇਹ ਫੈਲਾ ਦੇਣਾ ਕਿ ਕਿਸਾਨ ਜਿਹੜੇ ਨੇ ਉਹ ਕੋਰੋਨਾ ਸੈਂਟਰ ਦਾ ਵਿਰੋਧ ਕਰ ਰਹੇ ਸੀ ਆ ਜਦੋਂ ਕਿ ਜੀ ਸੱਚ ਨਹੀਂ ਸੀ। ਅਸਲ 'ਚ ਕਿਸਾਨ ਕਹਿ ਰਹੇ ਸੀ, ਜਿਹੜਾ ਲੰਬੇ ਸਮੇਂ ਤੋਂ ਕਹਿ ਰਹੇ ਸੀ, ਮੁੱਖ ਮੰਤਰੀ ਜੀ ਜਾਂ ਮੰਤਰੀ ਕਿਤੇ ਆਏ, ਅਸੀਂ ਉਹਦਾ ਵਿਰੋਧ ਕਰਾਂਗੇ, ਸਾਡੀ ਮੰਗਾਂ ਨੇ, ਤੁਸੀਂ ਉਹਨਾਂ ਬਾਰੇ ਗੱਲ ਨਹੀਂ ਕਰ ਰਹੇ, ਇਸ ਕਰਕੇ ਅਸੀਂ ਉਹਦਾ ਵਿਰੋਧ ਕਰਾਂਗੇ, ਵਿਰੋਧ ਕਰਨਾ ਸਾਡਾ ਹੱਕ ਹੈ, ਅਸੀਂ ਉਹ ਬਿਲਕੁਲ ਕਰਾਂਗੇ, ਇਹ ਜਿਹੜੀ ਗੱਲ ਸੀ ਇਸ ਕਰਕੇ ਉਹ ਵਿਰੋਧ ਕਰ ਰਹੇ ਸੀ। ਅਗਲੇ ਸਵਾਲ ਇਹ ਨੇ ਕਿ ਵਿਰੋਧ ਕਰਨ ਦਾ ਸੀਮਾ ਕੀ ਹੋਏ, ਤਰੀਕਾ ਸੀਮਾ ਜੀ ਕਿ ਮੁੱਖ ਮੰਤਰੀ ਉਦਘਾਟਨ ਕਰਕੇ ਜਾ ਚੁੱਕੇ ਸੀ, ਉਸ ਤੋਂ ਬਾਅਦ ਵੀ ਕਿਸਾਨ ਅੱਗੇ ਵੱਧ ਰਹੇ ਸੀ, ਇਸ ਕਰਕੇ ਕੋਈ ਸਾਫ਼ ਸਮਝ ਹੋਣੀ ਚਾਹੀਦੀ ਹੈ। ਉਹ ਜਿਹੜੀ ਸਾਫ਼ ਸਮਝ ਹੈ, ਇਸ ਵਿਰੋਧ ਕਿਸ ਤਰ੍ਹਾਂ ਕਰਨਾ ਹੈ, ਵਿਰੋਧ ਦੀ ਸੀਮਾ ਕੀ ਹੋਏਗੀ, ਵਿਰੋਧ ਦੇ ਤਰੀਕੇ ਕੀ ਹੋਣਗੇ, ਉਹਦੇ ਨਾਲ ਕਿਸਾਨ ਮੂਵਮੈਂਟ ਅੱਗੇ ਵਧੇਗਾ, ਕਿਸਾਨ ਮੂਵਮੈਂਟ ਦੇ ਨਾਲ ਸਮਾਜ ਦੀ ਸੰਪਤੀ ਬਣੇਗੀ। ਵਰਨਾ ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ, ਜਿਹਦੇ ਕੋਲ ਆਪਦਾ ਇੱਕ ਜਿਹਨੂੰ ਖੁਦ ਹੀ ਮੀਡੀਆ ਕਹਿੰਦੇ ਨੇ ਉਹ ਤੰਤਰ ਹੈ, ਉਹ ਲਗਾਤਾਰ ਕਿਸਾਨ ਮੂਵਮੈਂਟ ਦੇ ਬਾਰੇ ਸਮਾਜ ਦੇ ਵਿੱਚ ਇੱਕ ਗਲਤ ਛਵੀ ਪੇਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ। ਜੀ ਹੁਣ ਇੱਕ ਪਾਸੇ ਕਹਿ ਸਕਦੇ ਹਾਂ ਕਿ ਅਸੀਂ ਉਸ ਛਵੀ ਤੋਂ ਕਿਉਂ ਡਰੀਏ ਜਿਹੜੀ ਝੂਠੀ ਬਣਾਈ ਜਾ ਰਹੀ ਹੈ, ਪਰ ਦੂਜੇ ਪਾਸੇ ਸਵਾਲ ਇਹ ਵੀ ਹੈ ਕਿ ਅਸੀਂ ਉਹ ਸਮਾਜ ਦੇ ਪੂਰੇ ਸਮਾਜ ਦੇ ਲੋਕਾਂ ਨੂੰ ਨਾਲ ਲੈ ਕੇ ਉਹਨਾਂ ਦੇ ਦੁੱਖ ਤਕਲੀਫ਼ ਦੀ ਗੱਲ ਕਰਕੇ ਅੱਗੇ ਵਧਣਾ, ਇਹ ਸਵਾਲ ਹੈ। ਜੀ ਜੀ ਦੂਜਾ ਜੀ ਮੈਨੂੰ ਲੱਗਦਾ ਜਿਹੜੀ ਤੁਸੀਂ ਅਗਲੀ ਗੱਲ ਕੀਤੀ ਕਿ ਪਿੰਡਾਂ 'ਚ ਰੈਜੂਲੇਸ਼ਨ ਪਾਸ ਹੋ ਰਹੇ ਜੀ ਕਿ ਇਸ ਪਿੰਡ ਦੇ ਵਿੱਚ ਕਿਤੇ ਕੋਈ ਬੰਦਾ ਆਏਗਾ ਨਹੀਂ, ਪਿੰਡ ਦੇ ਵਿੱਚ ਸਰਕਾਰੀ ਅਧਿਕਾਰੀ ਨਹੀਂ ਆਏਗਾ, ਪੁਲਿਸ ਨਹੀਂ ਆਏਗੀ, ਕਿਸੇ ਨੂੰ ਆਉਣ ਨਹੀਂ ਦਿੱਤਾ ਜਾਏਗਾ, ਤੇ ਜੇ ਕੋਈ ਇੱਥੇ ਆ ਗਿਆ ਤੇ ਆਪ ਦਾ ਜ਼ਿੰਮੇਵਾਰ ਆਪ ਹੋਏਗਾ, ਪਿੰਡ ਦੇ ਬੰਦੇ ਬੱਸ ਅੱਡੇ ਦੇ ਬੈਠ ਖੜੇ ਹੋਣਗੇ, ਵਾਚ ਕਰਨਗੇ, ਨਜ਼ਰ ਰੱਖਣਗੇ ਕੌਣ ਆਇਆ ਕੌਣ ਨਹੀਂ, ਇਹ ਇੱਕ ਸਵਾਲ ਹੈ। ਉਸ ਤੋਂ ਬਾਅਦ ਅਗਲਾ ਕਿ ਕੋਰੋਨਾ ਸੈਂਟਰ, ਜਿਹੜੀ ਪਿੰਡ ਦੀ ਖਬਰ ਆ ਰਹੀ ਹੈ ਕਿ ਪੋਸਟਾਂ ਆ ਰਹੀਆਂ ਨੇ ਉੱਥੇ ਜਿਹੜਾ ਕੋਰੋਨਾ ਸੈਂਟਰ ਉਹ ਵੀ ਬੰਦ, ਇਹ ਬਹੁਤ ਜੀ ਗੰਭੀਰ ਗੱਲ ਹੈ। ਜੀ ਜੀ ਇਸ ਬਾਰੇ ਕਿਸਾਨ ਮੂਵਮੈਂਟ ਨੂੰ ਬਹੁਤ ਸਪਸ਼ਟ ਹੋਣਾ ਚਾਹੀਦਾ ਹੈ, ਉਹ ਅਪੀਲ ਕਰਨ ਕਿ ਉਹਨਾਂ ਦੀ ਪਹਿਲਾਂ ਰਾਏ ਬਣਾ ਸਾਰਿਆਂ ਦੀ ਸੁਣ ਕੇ ਫਿਰ ਅਪੀਲ ਕਰਨ, ਕਿਉਂਕਿ ਅਲਟੀਮੇਟਲੀ ਖੁਦ ਹੀ ਮੀਡੀਆ ਬਦਨਾਮ ਕਰਦਾ ਉਹ ਇੱਕ ਗੱਲ, ਪਰ ਜੇ ਕੋਰੋਨਾ ਸੈਂਟਰ ਨੂੰ ਬੰਦ ਕਰਨ ਦਾ ਇਸ ਤੌਰ ਤੇ ਫੈਸਲਾ ਹੁੰਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਖਤਰਨਾਕ ਤੌਰ ਵਿੱਚ ਅਸੀਂ ਜਾ ਰਹੇ ਹਾਂ। ਵਿਰੋਧ ਦੇ ਵਿੱਚ ਅਸੀਂ ਸ਼ਾਇਦ ਉਹ ਸੀਮਾਵਾਂ ਦਾ ਨਹੀਂ ਰੱਖਦੇ ਜਿਹੜੀ ਰੱਖਣੀ ਚਾਹੀਦੀ ਹੈ, ਇਹਦੇ ਬਾਰੇ ਅੱਡ ਅੱਡ ਰਾਵਾਂ ਹੋ ਸਕਦੀਆਂ ਹਨ, ਜੀ ਅੱਡ ਅੱਡ ਰਾਵਾਂ ਨੇ ਉਹਨੂੰ ਤੋੜਨ ਦਾ ਕੰਮ ਬੀਜੇਪੀ ਕਰਦੀ ਹੈ। ਮੈਨੂੰ ਲੱਗਦਾ ਹੈ ਕਿਸਾਨ ਇਹ ਅੱਡ ਅੱਡ ਰਾਏ ਜਿਹੜੀ ਹੈਗੀ ਇਹਨਾਂ ਨੂੰ ਸੁਣੇਗਾ, ਇਹਨਾਂ ਦੇ ਵਿਚਾਰ ਕਰੇਗਾ, ਤੇ ਮੈਂ ਉਮੀਦ ਇਹ ਵੀ ਕਰਦਾ ਕਿ ਜਿਹੜੀ ਖਬਰਾਂ ਆ ਰਹੀਆਂ ਨੇ ਸ਼ਾਇਦ ਉਹ ਸੱਚ ਨਾ ਹੋਣ, ਇਸ ਤਰ੍ਹਾਂ ਦੇ ਕੋਈ ਫੈਸਲੇ ਇੱਕ ਅੱਧੀ ਪਿੰਡ 'ਚ ਕਿਤੇ ਕੁਛ ਲੋਕਾਂ ਨੇ ਕਰਦਾ ਹੋਵੇ, ਅਦਰਵਾਈਜ਼ ਕੋਈ ਵੱਡੇ ਪੱਧਰ ਦੀ ਗੱਲ ਨਹੀਂ ਹੋ ਰਹੀ ਹੋਏਗੀ, ਕਿਉਂਕਿ ਕੋਰੋਨਾ ਸੱਚੀ ਮੁੱਚੀ ਬਹੁਤ ਗੰਭੀਰ ਹੈ, ਗੰਭੀਰ ਹੈ ਬਹੁਤ ਜੀ ਖਤਰਨਾਕ ਹਾਲਤ ਨੇ, ਤੇ ਹਰਿਆਣਾ ਦੇ ਪਿੰਡਾਂ 'ਚ ਚਲੇ ਜਾਓ, ਇਸ ਕਰਕੇ ਨਹੀਂ ਕਿ ਕੋਰੋਨਾ ਤਾਂ ਖਤਰਨਾਕ ਹੈ ਹੀ, ਸਾਡੀ ਜਿਹੜੀ ਹੈਲਥ ਸਰਵਿਸ ਨੇ ਉਹਦੇ ਵਿੱਚ ਕੁਛ ਨਹੀਂ ਗਾ, ਜੀ ਇੰਨੀ ਔਖਲੀ ਹੈ ਸੋਚ ਨਹੀਂ ਸਕਦੇ ਤੁਸੀਂ। ਜੀ ਮੇਰਾ ਵੀ ਸਰਸੇ ਪਿੰਡ ਹੈ, ਜੀ ਮੈਂ ਆਪਦੇ ਪਿੰਡ ਤੋਂ ਖਬਰ ਸੁਣਦਾ, ਇੱਥੇ ਚੰਡੀਗੜ੍ਹ ਬੈਠੇ ਦਿਲ ਦਹਿਲ ਜਾਂਦਾ,
ਜਲ ਜਾਂਦਾ ਜੀ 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 ਗੁਰਦਾਰਾ ਸਾਹਿਬ ਦੋ ਦੋ ਚੀਜ਼ਾਂ ਇਹਦੇ ਵਿੱਚ ਉੱਠ ਕੇ ਆਉਂਦੀਆਂ ਨੇ ਮੈਂ ਤੁਹਾਡੇ ਤੋਂ ਚਾਹੂੰਗਾ ਕਿ ਤੁਸੀਂ ਇਲੈਬੋਰੇਟ ਕਰਿਓ ਗੁਰਦਾਰਾ ਸਾਹਿਬ ਆਪਾਂ ਬ੍ਰੇਕ ਲੈਂਦੇ ਹਾਂ ਦੋ ਕੁਐਸਚਨ ਇਸ 'ਚੋਂ ਉੱਠਦੇ ਹਾਂ ਤੁਹਾਡੀ ਇਜਾਜ਼ਤ ਨਾਲ ਸਿਰਫ 2 ਮਿੰਟ ਬ੍ਰੇਕ ਲੈ ਕੇ ਆਪਾਂ ਦੁਬਾਰਾ ਜੁੜਦੇ ਹਾਂ ਦਰਸ਼ਕੋ ਸਾਡੇ ਨਾਲ ਜੁੜੇ ਨੇ ਰਜੀਵ ਗੁਰਦਾਰਾ ਜੀ ਬਹੁਤ ਅੱਛਾ ਕਲੈਰੀਫਿਕੇਸ਼ਨ ਦੇ ਰਹੇ ਨੇ ਜਿਹੜੀ ਸਿਚੁਏਸ਼ਨ ਬਣ ਗਈ ਸੀ ਆਪਾਂ ਲੈਂਦੇ ਇੱਕ ਛੋਟੀ ਜਿਹੀ ਬ੍ਰੇਕ ਇਸੇ ਤਰ੍ਹਾਂ ਬਣੇ ਰਹੋ ਜਸ ਪੰਜਾਬੀ ਦੇ स्वागत जी दर्शकों तुहाडा फेयर प्रोग्राम ओपन प्लेटफॉर्म जस पंजाबी ते अपने नाल जुड़े हुए ने माणयोग रजीव गुरदारा जी चंडीगढ़ तो गुरदारा साहब जिहड़ियां गल्लां तुसीं दसियां च दो क्वेश्चन खड़े हुंदे हैं करैक्ट मी इफ आई एम रोंग गुरदारा साहब जदों अगलिया ने प्रोग्राम बना लिया सी नहीं चाहिदा सी पर अगलिया ने बना लिया सी फॉर वटएवर रीज़न तो किसानां नूं भी थोड़ी मर्यादा दे विच मतलब कि 1 करोड़ ते सीएम साहब जा रहे हैं उद्घाटन कर रहे हैं काले झंडे लैके किसी सीमा दे विच परे खड़ के उन्हां दा रज के विरोध करदे कोई तो कारण रहा होगा कि पुलिस नूं उग्र होना पिया तो फिर किसान भी उग्र होए उत्थे किते ना किते अपनी भी जिम्मेवारी बनती एज ए किसान अंदोलनकारियां दी भी कि असी मर्यादा च किदां रहना किते ना किते तुहानूं लगदा कोई कमी रही हो इस पासे भी तो दूसरा जिहड़ा मेरा क्वेश्चन तुहाडे तों इह है कि जिहड़ा तुसीं कहा कि मुसद्दू मुदस्सपुर जिहड़ा पिंड है उत्थे हिसार कोले उत्थे अज दी लेटेस्ट रिपोर्ट है कि वह करैक्ट मी जो पिंड का नाम है सही नहीं लिया था वह उन्होंने मता पास किया कि असी कोविड सेंटर नू भी बंद करांगे वह कितों तक सार्थक है दो चीज़ों का मैं दसो भी उत्थे आपां आपदी कमी परोस के खुद नहीं दे रहे जी सर मैं कह रहा सी जी पहला तो यह कोई अपने आप स्वयं सिद्ध नहीं गा कि पुलिस लाठीचार्ज या तशद्दुद उदों ही करती है जदों लोग उग्र हो जाण जी पुलिस कई बार बहुत बार इस तरह भी करती है जदों ਲੋਕੀ ਬਹੁਤ ਉਸ ਤਰ੍ਹਾਂ ਦੀ ਉੱਥੋਂ ਤੱਕ ਗੱਲ ਨਹੀਂ ਪਹੁੰਚਦੀ ਤੇ ਪੁਲਿਸ ਪਹਿਲਾਂ ਹੀ ਲਾਠੀ ਚਾਰਜ ਕਰ ਦਿੰਦੀ ਤੇ ਤਾਕਤ ਦਾ ਇਸਤੇਮਾਲ ਕਰਦੀ ਹੈ ਜੀ ਤੇ ਇਸ ਕਰਕੇ ਪੁਲਿਸ ਦੇ ਲਾਠੀ ਚਾਰਜ ਦਾ ਇੱਕੋ ਹੀ ਮਤਲਬ ਨਹੀਂ ਹੁੰਦਾ ਕਿ ਲੋਕ ਇਸ ਤਰ੍ਹਾਂ ਇੱਥੇ ਤੱਕ ਪਹੁੰਚ ਗਏ ਸੀ ਜੀ ਬਟ ਜੇ ਆਪਾਂ ਗੱਲ ਕਰੀਏ ਹਿਸਾਬ ਦੀ ਤੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਇੱਕ ਪੁਲਿਸ ਦਾ ਵਰਜ਼ਨ ਹੈ ਇੱਕ ਕਿਸਾਨਾਂ ਦਾ ਵਰਜ਼ਨ ਤੇ ਉਹ ਸਾਰੇ ਨੂੰ ਵੇਖ ਵੇਖ ਕੇ ਓਕੇ ਲੱਗਦਾ ਹੈ ਕਿ ਕਿਸਾਨਾਂ ਨੇ ਬੈਰੀਕੇਡ ਤੋੜਤਾ ਫਿਰ ਦੂਜਾ ਬੈਰੀਕੇਡ ਤੋੜ ਉਸ ਤੋਂ ਬਾਅਦ ਜਾ ਕੇ ਚੜ੍ਹ ਹੁਣ ਜਿਹੜੀ ਮੈਨੂੰ ਪਤਾ ਨਹੀਂ ਐਗਜੈਕਟਲੀ ਇਹੀ ਜਾਂਚ ਦਾ ਵਿਸ਼ਾ ਜੀ ਇਹ ਕਿਸਾਨ ਅੰਦੋਲਨ ਨੂੰ ਵੀ ਆਪਦੇ ਲੈਵਲ ਤੇ ਕਰਨਾ ਚਾਹੀਦਾ ਕਿ ਉਸ ਤੋਂ ਬਾਅਦ ਕਿਸਾਨ ਕਿਉਂਕਿ ਉੱਥੋਂ ਜਾ ਚੁੱਕੇ ਸੀ ਤੇ ਕਿਸਾਨ ਹਸਪੀਟਲ ਦੇ ਲਾਗੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸੀ ਜੀ ਉਤਸ਼ਾਹ ਹੋ ਸਕਦਾ ਹੈ ਗੁੱਸਾ ਹੋ ਸਕਦਾ ਹੈ ਲੰਬੇ ਸਮੇਂ ਤੋਂ ਬੈਠੇ ਨੇ ਸਰਕਾਰ ਸੁਣ ਨਹੀਂ ਰਹੀ ਸੁਭਾਵਿਕ ਗੁੱਸਾ ਉਭਰਦਾ ਬਹੁਤ ਸੁਭਾਵਿਕ ਗੱਲ ਹੈ ਜੀ ਪਰੰਤੂ ਉਸ ਗੁੱਸੇ ਨੂੰ ਨਿਯੰਤਰਿਤ ਕਰਨਾ ਨਿਯਮਿਤ ਕਰਨਾ ਰੈਗੂਲਰਾਈਜ਼ ਕਰਨਾ ਉਸ ਗੁੱਸੇ ਨੂੰ ਸਿਰਫ ਸੜਕ ਦੇ ਇਸ ਤਰ੍ਹਾਂ ਜਾਹਿਰ ਕਰ ਦੇਣ ਦੀ ਬਜਾਏ ਉਹ ਗੁੱਸੇ ਨੂੰ ਵੀ ਰਣਨੀਤੀ ਨਾਲ ਜਿਹਦੇ ਨਾਲ ਲੜਾਈ ਜਿੱਤੀ ਜਾ ਸਕੇ ਜਿਹਦੇ ਨਾਲ ਜਿੱਤੀ ਜਾ ਸਕੇ ਜੀ ਜੀ ਇਸ ਤਰ੍ਹਾਂ ਉਹਨੂੰ ਚੈਨਲਾਈਜ਼ ਕਰਨ ਦੀ ਲੋੜ ਜੇ ਇੱਥੋਂ ਤੱਕ ਗੱਲ ਜਾਂਦੀ ਹੈ ਤੇ ਫਿਰ ਮੈਨੂੰ ਲੱਗਦਾ ਹਲੇ ਚਾਰ ਕਰਨ ਦੀ ਉਹਨਾਂ ਨੂੰ ਲੋੜ ਹੈ ਕਿਸਾਨ ਮੂਵਮੈਂਟ ਨੂੰ ਲੋੜ ਹੈ ਲੋਕਾਂ ਨੂੰ ਅਪੀਲ ਕਰਨ ਦੀ ਜੀ ਮੈਨੂੰ ਲੱਗ ਮੇਰੀ ਪਰਸਨਲ ਰਾਏ ਹੋ ਸਕਦਾ ਹੈ ਬਹੁਤ ਸਾਰੇ ਲੋਕਾਂ ਦੀ ਰਾਏ ਨਾ ਹੋਵੇ ਹੋ ਸਕਦਾ ਹੈ ਮੇਰੀ ਗੱਲ ਠੀਕ ਨਾ ਲੱਗੇ ਪਰੰਤੂ ਜਿਵੇਂ ਕਿ ਕਿਸਾਨ ਅੰਦੋਲਨ ਦੇ ਵਿੱਚ ਤਾਂ ਲਗਾਤਾਰ ਹੀ ਗਰਮ ਖਿਆਲੀ ਤੇ ਨਰਮ ਖਿਆਲੀ ਦੀ ਗੱਲ ਚੱਲਦੀ ਰਹੀ ਹੈ ਮੈਂ ਸ਼ਾਇਦ ਉਸ ਨਰਮ ਖਿਆਲੀਆਂ ਵਾਲਾ ਜਾਂ ਕਹਿ ਲਓ ਕਿ ਮੇਰੀ ਆਪਣੀ ਰਾਏ ਹੈ ਕਿ ਕਿਸਾਨ ਅੰਦੋਲਨ ਬਹੁਤ ਪੀਸਫੁਲ ਬਹੁਤ ਫਰਮਲੀ ਚੱਲਣਾ ਚਾਹੀਦਾ ਹੈ ਫਰਮਨੈਸ ਜਿਹੜੀ ਹੈ ਉਹ ਇਕੱਲੀ ਉਗਰਤਾ ਨਾਲ ਨਹੀਂ ਆਉਂਦੀ ਜੀ ਜੀ ਠਹਿਰਾਓ ਨਾਲ ਜੀ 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 ਬਹੁਤ ਜ਼ਿਆਦਾ ਵੱਡਾ ਸਬੂਤ ਵੀ ਹੁੰਦਾ ਹੈ ਜੀ ਫਰਮਨੈਸ ਜੇ ਫੁੱਲ ਹੋ ਕੇ ਬਹੁਤ ਸੰਯਮ ਨਾਲ ਜ਼ਿਆਦਾ ਵੱਡਾ ਹੈ ਜੀ ਤੇ ਗੁਰਦਾਰਾ ਸਾਹਿਬ ਆਪਣੇ ਨਾਲ ਕਾਲਰ ਜੁੜ ਗਏ ਕਾਲ ਲੈ ਕੇ ਆਪਾਂ ਅੱਗੇ ਵਧਦੇ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਅਮਰੀਕ ਸਿੰਘ ਜੀ ਬਹੁਤ ਬਹੁਤ ਸਵਾਗਤ ਤੁਹਾਡਾ ਪ੍ਰੋਗਰਾਮ ਤੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੈਂ ਸੁਣ ਰਿਹਾ ਸੀ ਆਪਣੇ ਜੀਵ ਉਹਨਾਂ ਦੀ ਗੱਲਬਾਤ ਮੈਨੂੰ ਪਹਿਲਾਂ ਦੁੱਖ ਹੋਇਆ ਕਿ ਦਸੋਂ ਬੀਬੀ ਦੇ ਲਾਠੀਚਾਰਜ ਹੋਇਆ ਕਿੰਨਾ ਕਿੰਨੀ ਭੈੜੀ ਚੀਜ਼ ਹੈ ਸਾਰੀ ਸਾਰੀ ਦੁਨੀਆ ਵੇਖਣ ਡਈ ਆ ਤੇ ਸਾਡਾ ਕੀ ਪੁਲਿਸ ਦਾ ਕੀ ਤਸ਼ੱਦਦ ਚੱਲਣ ਡਿਆ ਇਟਸ ਵੈਰੀ ਵੈਰੀ ਟ੍ਰੈਜਿਕ ਪਾਰਟੀਕੁਲਰਲੀ ਇਨ ਦੀਸ ਡੇ ਜਦੋਂ ਕਰੋਨਾ ਵਾਇਰਸ ਦਾ ਇੰਨਾ ਕਰੋਨ ਚ ਚੱਲਣ ਡਿਆ ਤੇ ਮੈਂ ਇੱਕ ਹੋਰ ਚੀਜ਼ ਮੈਨੂੰ ਬੜੀ ਅਫਸੋਸ ਦੀ ਗੱਲ ਲੱਗਦੀ ਆ ਵੀ 5 ਮਹੀਨੇ ਹੋ ਜਾਣ ਕਿਸਾਨਾਂ ਨੂੰ ਉੱਥੇ ਬੈਠਿਆਂ ਨੂੰ ਤੇ ਉਹਨਾਂ ਦਾ ਕੋਈ ਵਾਲੀ ਵਾਰਸ ਹੋਣਾ ਪੁੱਛਣ ਦਾ ਕੋਈ ਉਹਨਾਂ ਤੇ ਉਹਨਾਂ ਦਾ ਕੋਈ ਪ੍ਰਬੰਧ ਕਰਨ ਵਾਸਤੇ ਕੋਈ ਉਹਨਾਂ ਦੇ ਕੋਈ ਰੈਗੂਲੇਸ਼ਨ ਪਾਸ ਕਰਨ ਵਾਸਤੇ ਉਹਨਾਂ ਵਾਸਤੇ ਕੋਈ ਕਿਸੇ ਨੂੰ ਤਰਸ ਨਹੀਂ ਆਉਂਦਾ ਗੌਰਮੈਂਟ ਦੀ ਕੋਈ ਅਕਾਊਂਟੇਬਿਲਟੀ ਨਹੀਂ ਹੈਗੀ ਕੋਈ ਪੁੱਛਣ ਵਾਲਾ ਨਹੀਂ ਇਹ ਡੈਮੋਕ੍ਰੇਸੀ ਔਰ ਡਾਂਗੋਕ੍ਰੇਸੀ ਜਿਸ ਤਰ੍ਹਾਂ ਦਾ ਪੁਲਿਸ ਤਸ਼ੱਦਦ
ਅਸੀਂ ਵੇਖ ਰਹੇ ਹਾਂ, ਇਹਨਾਂ ਕੋਲ ਹੋਰ ਕੋਈ ਤਰੀਕਾ ਹੀ ਨਹੀਂ ਜਿਹਦੇ ਨਾਲ ਇਹ ਬਦਲੇ ਹਾਸੋਂ ਹੋ ਸਕਦੇ ਆ। ਮਹਾਰਾਜੀ ਗੰਦਾਰੀ ਦੇ ਕੋਸ਼ਿਸ਼ ਕਰਦਾ ਕਿ ਇਹ ਕੀ ਜਵਾਬ ਦੇਣਗੇ ਇਹਦੇ ਬਾਰੇ ਜੀ ਅਕਾਊਂਟ ਦੀ ਜੀ। ਸੁਣ ਲਿਆ ਉਹਨਾਂ ਨੇ ਗੁਰਦਾਰਾ ਸਾਹਿਬ, ਕੁਐਸਚਨ ਸਮਝ ਆ ਗਿਆ ਤੁਹਾਨੂੰ? ਆਵਾਜ਼ ਸਹੀ ਆ ਰਹੀ ਸੀ? ਕੁਐਸਚਨ ਇਹੀ ਹੈ ਕਿ ਕਿਸਾਨਾਂ ਦੀ ਗੱਲ ਸਰਕਾਰ ਕਿਉਂ ਨਹੀਂ ਸੁਣ ਰਹੀ ਤੇ ਕਿਉਂ ਉਹਨਾਂ ਕੋਲ ਲੱਗ? ਜੀ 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 ਸਰ, ਇਹ ਤਾਂ ਮੈਂ ਬਿਲਕੁਲ ਪਹਿਲਾਂ ਹੀ ਕਿਹਾ, ਦੇਖੋ ਜੇ ਕਿਸਾਨਾਂ ਦੀ ਮੰਗਾਂ ਬਾਰੇ, ਜਾਇਜ਼ ਹੋਣ ਬਾਰੇ ਕੋਈ ਸ਼ੱਕ ਹੁੰਦਾ, ਕਿਸਾਨਾਂ ਦੇ ਅੰਦੋਲਨ ਦੇ ਬਾਰੇ ਕੋਈ ਸ਼ੱਕ ਹੋਵੇ, ਤੇ ਫਿਰ ਤਾਂ ਲਾਠੀਚਾਰਜ ਤਾਂ ਛੱਡੋ, ਇੰਨੇ ਵੱਡੇ ਇਸ ਤਰ੍ਹਾਂ ਦੇ ਅੰਦੋਲਨ ਦੀ ਗੱਲ ਨੂੰ ਕੋਈ ਸਵਾਲ ਕਰੇਗਾ ਨਾ? ਜੀ ਕਿਸਾਨਾਂ ਸੜਕ ਰੋਕ ਕੇ ਇੰਨੇ ਸਮੇਂ ਨੇ ਬੈਠਣਾ, ਉਹਨਾਂ ਦੀ ਮੰਗ ਸੱਚ ਹੋਣ ਦਾ ਹੀ ਸਬੂਤ ਹੈ ਕਿ ਉਹ ਬੈਠੇ ਨੇ, ਤੇ ਸਰਕਾਰ ਦੇ ਉੱਤੇ ਦਬਾਅ ਹੈ ਕਿ ਉਹਨਾਂ ਨੂੰ ਉਠਾ ਨਹੀਂ ਪਾ ਰਹੇ। ਪਰ ਇਹ ਗੱਲ ਠੀਕ ਹੈ, ਸਰਕਾਰ ਨਿਰਮਮ ਹੈ, ਸਰਕਾਰ ਬਹਿਰੀ ਹੈ, ਸਰਕਾਰ ਵੀ ਹੈ, ਸਰਕਾਰ ਸੰਵੇਦਨਹੀਨ ਹੈ। ਜੀ ਉਹ ਉਸ ਜਨਤੰਤਰ ਦੇ ਵਿੱਚ ਜਿਸ ਤਰ੍ਹਾਂ ਗੱਲ ਕਰਨੀ ਚਾਹੀਦੀ ਉਹ ਨਹੀਂ ਕਰ ਰਹੀ, ਬਾਰ ਬਾਰ ਜਦੋਂ ਪ੍ਰੋਟੈਸਟ ਹੁੰਦੇ ਨੇ ਉਹ ਲਾਠੀਚਾਰਜ ਦਾ ਇਸਤੇਮਾਲ ਕਰਦੇ। ਪਰੰਤੂ ਕਿਉਂ ਗੁਰਲਾ, ਕਿਉਂਕਿ ਤੁਹਾਡਾ ਸਵਾਲ ਦੂਜੇ ਪੱਖੋਂ ਸੀਗਾ, ਮੈਂ ਉਹਨੂੰ ਰਿਸਪੋਂਡ ਕਰ ਰਿਹਾ ਸੀ। ਜੀ ਜੀ ਤੇ ਮੈਨੂੰ ਲੱਗਦਾ ਇਹ ਬਹੁਤ ਸੌਖਾ ਹੁੰਦਾ ਹੈ ਕਿ ਜਿਹੜੀ ਦੂਜੀ ਧਿਰ ਹੈ ਉਹਨੂੰ ਸਵਾਲ। ਅਸੀਂ ਕਦੇ ਕਦੇ ਕਠਿਨ ਵਕਤ ਹੁੰਦੇ ਨੇ ਜਦੋਂ ਅਸੀਂ ਆਪ ਦੀ ਗੱਲ ਵੀ ਕਰੀਏ, ਮੂਮੈਂਟ ਦੇ ਵਿੱਚ ਲਗਾਤਾਰ ਹੁੰਦੀ ਹੈ, ਨਹੀਂ ਕਿ ਨਹੀਂ ਹੁੰਦੀ? ਇਸੇ ਕਰਕੇ ਮੂਮੈਂਟ ਦੇ ਵਿੱਚ ਆਪਾਂ ਵੇਖਿਆ 26 ਜਨਵਰੀ ਦੀ ਗੱਲ ਹੋਵੇ, ਉਸ ਤੋਂ ਬਾਅਦ ਦੀ ਗੱਲ ਹੋਵੇ, ਹੁਣ ਸੰਸਦ ਮਾਰਚ ਦੀ ਗੱਲ ਹੋਵੇ, ਡਿਫਰੈਂਟ ਰਾਏ ਹੈਗੀਆਂ। ਉਹ ਡਿਫਰੈਂਟ ਰਾਏ ਮੂਮੈਂਟ ਦੇ ਵਿੱਚ ਸਮਾਜ ਦੇ ਵਿੱਚ ਚੱਲਦੀ ਰਹਿਣੀ ਚਾਹੀਦੀਆਂ ਨੇ, ਤੇ ਇਹ ਚੱਲਦੇ ਰਹਿਣ ਦਾ ਸਪੇਸ ਹੈ। ਇਹ ਕਿਸਾਨ ਮੂਮੈਂਟ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੇ ਉਹਦਾ ਜਿਹੜਾ ਪੋਲੀਟੀਕਲ ਕਲਚਰ ਹੈ ਉਸ ਤੋਂ ਅੱਡ ਕਰ ਦਿੰਦੀ ਹੈ ਜੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੇ ਉਹਨਾਂ ਦੇ ਪੋਲੀਟੀਕਲ ਕਲਚਰ ਉਹ ਡਾਇਸੈਂਟ ਨੂੰ, ਡਿਫਰੈਂਟ ਰਾਏ ਨੂੰ ਸਮਾਵੇਸ਼ ਨਹੀਂ ਕਰਦਾ, ਸੁਣਦਾ ਨਹੀਂ, ਇੱਕੋ ਤਰ੍ਹਾਂ ਚੱਲਦਾ ਹੈ ਉਹ ਰਾਏ, ਉਹ ਸੈਂਟਰਲਾਈਜ਼ਡ ਹੈ। ਕਿਸਾਨ ਮੂਵਮੈਂਟ ਸਾਮੂਹਿਕਤਾ ਦਾ ਅੰਦੋਲਨ ਹੈ ਕਿ ਉਹ ਡਿਫਰੈਂਟ ਜਿਹੜੇ ਵਿਊਜ਼ ਨੇ ਉਹਨਾਂ ਨੂੰ ਸੁਣ ਕੇ ਇੱਕ ਸਾਮੂਹਿਕ ਰਾਏ ਬਣਾਉਂਦਾ। ਬਹੁਤ ਯੂਨੀਕ ਗੱਲ ਹੈ, ਇੰਨੇ ਮਹੀਨਿਆਂ ਤੋਂ ਲਗਾਤਾਰ ਅੰਦੋਲਨ ਇਸ ਤਰ੍ਹਾਂ ਸਾਮੂਹਿਕ ਲੀਡਰਸ਼ਿਪ ਦੇ ਨਾਲ ਚੱਲ ਰਿਹਾ, ਉਹ ਡਿਫਰੈਂਟ ਰਾਏ ਸੁਣਦੇ ਨੇ, ਡਿਫਰੈਂਟ ਰਾਏ ਬਾਰੇ ਗੱਲ ਕਰਦੇ ਨੇ, ਅਲਟੀਮੇਟਲੀ ਫੈਸਲਾ ਕਰਦੇ ਨੇ। ਇਸ ਕਰਕੇ ਮੈਂ ਕਿਹਾ ਉਹਨਾਂ ਨੂੰ ਇਹਨਾਂ ਪੱਖਾਂ ਬਾਰੇ ਸੋਚਣਾ ਚਾਹੀਦਾ, ਇਸ ਕਰਕੇ ਸੋਚਣਾ ਚਾਹੀਦਾ ਕਿ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ, ਜਿਹੜੀ ਲੜਾਈ ਸਾਨੂੰ ਉੱਥੇ ਬਹਿ ਕੇ ਲੜ ਰਹੇ ਨੇ, ਉਹ ਜਿੱਤਣੀ ਹੈ। ਸਰਕਾਰਾਂ ਅਕਸਰ ਇਹ ਕਰਦੀਆਂ ਨੇ, ਸਟੇਟ ਅਕਸਰ ਇਹ ਕਰਦੀ ਹੈ ਕਿ ਲੋਕਾਂ ਨੂੰ ਇੰਨਾ ਪੁਸ਼ ਕਰੋ, ਇੰਨਾ ਪੁਸ਼ ਕਰੋ, ਅਲਟੀਮੇਟਲੀ ਲੋਕਾਂ ਨੂੰ ਦੂਜੇ ਪਾਸੇ ਖੜਾ ਕਰੋ। ਤੁਸੀਂ ਯਾਦ ਕਰੋ, ਹਰਿਆਣਾ ਦੇ 2016 ਹੋ ਚੁੱਕਿਆ ਹੈ, 2016 ਦੇ ਵਿੱਚ ਜਾਟ ਆਰਕਸ਼ਣ ਦਾ ਅੰਦੋਲਨ ਚੱਲ ਰਿਹਾ ਸੀ, ਉਹਦੇ ਗੁਣ ਦੋਸ਼ ਤੇ ਆਪਾਂ ਨਾ ਨਹੀਂ ਜਾਵਾਂਗੇ, ਪਰ ਉਦੋਂ ਲਗਾਤਾਰ ਲੋਕ ਸੜਕ ਰੋਕ ਕੇ ਬੈਠੇ ਸੀ, ਕਈ ਦਿਨ ਹੋ ਗਏ, ਅਚਾਨਕ ਲੋਕਾਂ ਦੇ ਵਿੱਚ ਗੁੱਸਾ ਭੜਕਿਆ, ਦੂਜੇ ਪਾਸੇ ਭੜਕਾਇਆ ਗਿਆ, ਕਈ ਸਾਰੀ ਗੱਲਾਂ ਹੋਈਆਂ। ਮੈਂ ਤਾਂ ਉਹਦੇ ਵਿੱਚ ਇੱਕ ਪੀਪਲ ਟ੍ਰਿਬਿਊਨਲ ਦਾ ਹਿੱਸਾ ਸੀਗਾ, ਤੇ ਅਸੀਂ ਪੂਰੇ ਹਰਿਆਣਾ ਦੇ ਵਿੱਚ 2-3 ਵਾਰ ਘੁੰਮ ਕੇ ਗੱਲਾਂ ਕੀਤੀਆਂ ਸੀ। ਅਲਟੀਮੇਟਲੀ ਸਟੇਟ ਨੇ ਪਹਿਲਾਂ ਮਾਹੌਲ ਰਚਿਆ, ਬਣਾਇਆ ਮਾਹੌਲ, ਬਣਾ ਕੇ ਫਿਰ ਇਹ ਕਰਤਾ ਕਿ ਦੇਖੋ ਜੀ ਲੋਕ ਵਾਇਲੈਂਟ ਸੀਗੇ, ਇਸ ਕਰਕੇ ਬਿਲਕੁਲ ਗੋਲੀਆਂ ਚਲਾਈਆਂ, 34 ਲੋਕ ਮਾਰੇ ਗਏ, ਉਹ 34 ਲੋਕ ਮਾਰਨ ਦਾ ਅੱਜ ਤੱਕ ਹਿਸਾਬ ਨਹੀਂ। ਇਸੇ ਤਰ੍ਹਾਂ ਸਰਕਾਰਾਂ ਇਹ ਕਰਦੀਆਂ ਨੇ ਕਿ ਪਹਿਲਾਂ ਉਹ ਵਾਰ ਵਾਰ ਇਹ ਜਿਹੇ ਕੰਮ ਕਰਦੀਆਂ, ਉਹ ਤਾਂ ਮੁੱਖ ਮੰਤਰੀ ਦਾ ਜਾਣਾ ਵੀ ਇਸ ਗੱਲ ਦਾ ਹਿੱਸਾ ਕਿ ਲੋਕ ਇਹਦਾ ਵਿਰੋਧ ਕਰਨ, ਲੋਕ ਕਿਸੇ ਤਰ੍ਹਾਂ ਉਗਰ ਹੋ ਜਾਣ, ਲੋਕ ਆਪਣੀ ਸੀਮਾਵਾਂ ਤੋਂ, ਮਰਿਆਦਾਵਾਂ ਤੋਂ ਅੱਗੇ ਆ ਜਾਣ, ਤੇ ਫਿਰ ਜਿਹੜੇ ਮੂਵਮੈਂਟ ਦੇ ਵਿੱਚ ਕੁਛ ਬੰਦੇ ਕਹਿਣ ਵੀ ਸ਼ਾਂਤੀ ਨਾਲ ਕਰਨਾ ਚਾਹੀਦਾ, ਕੁਛ ਕਹਿਣ ਨਹੀਂ, ਸ਼ਾਂਤੀ ਦੀ ਗੱਲ ਕਿਉਂ ਕਰਦੇ ਹੋ, ਪਹਿਲਾਂ ਇਸ ਗੱਲ ਤੇ ਰੌਲਾ ਜੀ। ਦੂਜੇ ਪਾਸੇ ਜੇ ਜ਼ਿਆਦਾ ਵੱਧ ਜਾਂਦੀ ਹੈ ਗੱਲ ਤੇ ਫਿਰ ਵਾਇਲੈਂਸ ਕਰੇ, ਸਟੇਟ ਨੇ ਉਹ ਕੀਤਾ, ਸਟੇਟ ਨੇ ਹੋਰ ਕੰਮ ਕੀਤਾ। ਗੁਰਲਾਲ ਜੀ, ਜੇ ਤੁਸੀਂ ਇਸ ਪੂਰੀ ਗੱਲ ਦੇ ਵਿੱਚ ਵੇਖੋਗੇ ਜੀ ਜੀ, ਇਹ ਘਟਨਾ ਸ਼ਾਂਤੀ ਹੋਣ ਤੋਂ ਪੂਰਾ ਹਰਿਆਣੇ ਦੇ ਵਿੱਚ ਰੋਡ ਜਾਮ, ਲੋਕਾਂ ਨੇ ਥਾਂ ਥਾਂ ਵਿਰੋਧ ਪ੍ਰਦਰਸ਼ਨ ਕੀਤਾ, ਬਹੁਤ ਜ਼ੋਰਦਾਰ ਪ੍ਰਦਰਸ਼ਨ ਕੀਤਾ। ਯੂਪੀ ਦੇ ਵਿੱਚ ਕੁਝ ਸੈਂਚ ਵੀ ਹੋਇਆ, ਕੇਐਮਪੀ ਵੀ ਸਿੰਘੂ ਬਾਰਡਰ ਤੇ, ਕੇਐਮਪੀ ਸਿੰਘੂ ਬਾਰਡਰ ਜੀ, ਡੀਆਈ ਜਿਹੜਾ ਆਈਜੀ ਸਰ ਹੈ ਉਹਦਾ ਘਰ ਲਿਆ ਗਿਆ, ਉਹਦੇ ਘਰ ਦੇ ਲੋਕ ਬਾਹਰ ਬਹਿ ਗਏ ਧਰਨਾ ਲਾ ਕੇ, ਸਰਕਾਰ ਨੂੰ ਲੱਗਿਆ, ਪੁਲਿਸ ਪ੍ਰਸ਼ਾਸਨ ਨੂੰ ਲੱਗਿਆ ਇਹ ਤਾਂ ਦਬਾਅ ਬੜਾ ਗਹਿਰਾ ਹੋ ਗਿਆ, ਬੜੀ ਗਲਤ ਕੰਮ ਐ ਹੋ ਗਿਆ, ਉਹਨਾਂ ਨੇ ਉਹਨਾਂ ਲੀਡਰਾਂ ਨਾਲ ਗੱਲ ਕਿਸਾਨ ਮੂਵਮੈਂਟ ਦੇ, ਇਹ ਕਰ ਲਿਆ ਕਿ ਜਿਹੜੇ ਬੰਦੇ ਨੇ ਉਹਨਾਂ ਨੂੰ ਛੱਡ ਦੇਵਾਂਗੇ, ਜਿਹੜੇ ਵਹੀਕਲ ਕਬਜ਼ੇ ਚੱਲੇ ਨੇ ਉਹ ਵੀ ਛੱਡ ਦੇਵਾਂਗੇ, ਕਿ ਤੁਸੀਂ ਕੱਲ ਦਾ ਆਉਣ ਵਾਲੇ ਦਿਨ ਦਾ ਰਿਕੁਐਸਟ ਉਹ ਰੱਦ ਕਰ ਦਿਓ, ਅਸੀਂ ਸਾਰੇ ਛੱਡ ਦੇਵਾਂਗੇ, ਤੁਸੀਂ ਕੇਸ ਦਰਜ ਨਹੀਂ ਕਰਾਂਗੇ। ਪਰ ਕੱਲ ਫਿਰ ਖਬਰ ਆਈ ਕਿ ਪੁਲਿਸ ਨੇ ਤਾਂ 307 ਦੇ ਧਾਰਾ 307 ਦੇ ਵਿੱਚ ਪਰਚੇ ਦਰਜ ਕਰ ਲਏ ਨੇ। ਅੱਜ ਮਈਅਰ ਗੇਟ ਜਿਹੜਾ ਹਿੱਸਾ ਉੱਥੇ ਮੀਟਿੰਗ ਹੋਣ ਜਾ ਰਹੀ ਹੈ ਕਿ ਅੱਗੇ ਕੀ ਰਹਿਣਾ ਜੀ। ਹੁਣ ਇਹ ਵੀ ਗੰਭੀਰ ਸਵਾਲ ਹੈ, ਜੇ ਸਰਕਾਰ ਕਹਿੰਦੀ ਹੈ ਕਿ ਕਿਸੇ ਲੋਕਾਂ ਨੇ ਅਪਰਾਧ ਕਮਿਟ ਕੀਤਾ, ਕੀ ਕਿਸੇ ਸਮਝੌਤੇ ਦੇ ਵਿੱਚ ਸਰਕਾਰ ਇਹ ਕਹਿ ਸਕਦੀ ਹੁਣ ਦਰਜ ਨਹੀਂ ਕਰਾਂਗੇ, ਫਿਰ ਇੱਕ ਸਮਾਜ ਉਹਦੇ ਦਬਾਅ ਪਾਏ, ਇੱਕ ਗੱਲ। ਪਰ ਇਹ ਮਾਮਲਾ ਉਹ ਨਹੀਂ ਗਾ, ਇਹ ਤਾਂ ਕਿਸੇ ਨੇ ਨਹੀਂ ਕਿਹਾ ਸੀ ਕਰੋ ਯਾਰ, ਇੱਥੇ ਕਿਸਾਨਾਂ ਦੀ ਗੱਲਬਾਤ ਦੇ ਵਿੱਚ ਜਿਹੜਾ ਹੋਇਆ ਕਿ ਪਰਚਾ ਦਰਜ ਜੀ, ਉਹ ਪਰਚਾ ਹੋ ਗਿਆ, ਇਹ ਅਗੇਨ ਫਿਰ ਸਰ ਕਿਸਾਨ ਕਰਨ ਵਾਲੀ ਗੱਲ ਸਰਕਾਰ ਕਰ, ਜਿੱਥੋਂ ਸਰਕਾਰ ਨੂੰ ਬਾਜ ਆਉਣਾ ਚਾਹੀਦਾ। ਬਹੁਤ ਸਾਰੇ ਮਾਮਲੇ ਸਰਕਾਰ ਪਹਿਲੇ ਫੈਸਲੇ ਕਰਦੀ ਹੈ,
जे उत्थे परचा दर्ज हो भी गया सी उहनूं तुरंत रद्द करना चाहिए। जी सरकार दे जिहड़े जिहड़े पद्धर दे परचे दर्ज रद्द हो सकदे ने उत्थे जाए करना चाहिए, पीस बनाए रखने की गल करनी चाहिए है। तो ये जिहड़ा मूवमेंट भी तो सरकार भी ये प्रयास करे कि कल हुण जा रही है कि पिंडां दे सरकारी अधिकारी नहीं आए गए, पुलिस नहीं आई, तो उस तो अलावा कोविड सेंटर बंद किए जाएंगे, एक गल नूं एड्रेस कर हो चुकी है। बहुत जरूरी है, बहुत जरूरी। मैं बकायदा तुहानू इस मंच तो रख रहा है कि बीमारी नूं अंडर एस्टीमेट करन दी आपां जे नज़ाकत कीती तां बहुत भुगतना पएगा, और दूसरा आपां आप थाली च परोस के गवर्नमेंट नूं दे देंगे जी असीं कानून तोड़ रहे हैं, असीं ये कर रहे हैं, वो कर रहे हैं, मीडिया ऑलरेडी प्रचार कर रहा है। आपां हर चीज़ सीमावां च रह के ही करनी है एज ए किसान, एज ए मजदूर, खेत मजदूर, ताकि जिहड़ा प्रोटेस्ट है वह प्रोटेस्ट की जगह प्रोटेस्ट भी रहे, तो अपने भारत मान महान भारत की जी एकता अखंडता भी कोई बट्टा ना लगे, तो जोड़े अपने बहाने भालते फिरते हैं कि यार इन्होंने आ कानून तोड़िया आ तोड़िया वो ना दिता जाए। गुरदारा साहब आप एक छोटी जी ब्रेक लेने, इस चैप्टर में इतने खत्म करते हैं, आप दूजे सैगमेंट पर आने इस तो बाद कोरोना महामारी से। दर्शक हुए ने गुरदारा साहब साढ़े जुड़े हुए चंडीगढ़ तो, आप लें एक छोटी जी ब्रेक, इस तरह बने रहो जस पंजाबी से। स्वागत जी ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੇਟਫਾਰਮ ਹੈ, ਤੁਹਾਡਾ ਗੁਰਲਾਲ ਹਾਜ਼ਰ, ਆਪਣੇ ਨਾਲ ਬੜੇ ਹੋਏ ਨੇ ਮਾਣਯੋਗ ਰਜੀਵ ਗੁਦਾਰਾ ਜੀ ਚੰਡੀਗੜ੍ਹ ਤੋਂ। ਗੁਦਾਰਾ ਸਾਹਿਬ ਆਪਾਂ ਉਹ ਸੈਗਮੈਂਟ ਜਿਹੜਾ ਹੈ ਨਾ ਉਹ ਫਿਨਿਸ਼ ਕਰਦੇ ਹਾਂ, ਕਿਸਾਨ ਦਾ ਜੋ ਹੋਇਆ ਮੰਦਭਾਗਾ ਹੋਇਆ, ਅਰਦਾਸ ਕਰਦੇ ਹਾਂ ਪਰਮਾਤਮਾ ਛੇਤੀ ਸਾਰਾ ਕੁਝ ਰੈਪ ਅਪ ਕਰੇ। ਗੁਦਾਰਾ ਸਾਹਿਬ ਆਪਾਂ ਕਿਸੇ ਵੱਲ ਉਂਗਲਾਂ ਚੁੱਕਣੀਆਂ ਬਹੁਤ ਸੌਖੀਆਂ ਹੁੰਦੀਆਂ ਨੇ ਕਿ ਆਪਾਂ ਗੌਰਮੈਂਟਾਂ ਨੂੰ ਕਹਿ ਰਹੇ ਹਾਂ ਕਿ ਸੈਂਟਰਲ ਗੌਰਮੈਂਟ ਜਾਂ ਸਟੇਟ ਗੌਰਮੈਂਟਸ ਨੇ ਜਿਹੜੀ ਦੂਜੀ ਵੇਵ ਲਈ ਤਿਆਰੀ ਨਹੀਂ ਕੀਤੀ। ਬਿਲਕੁਲ ਆਪਾਂ ਉਹਨਾਂ 'ਤੇ ਉਂਗਲ ਚੁੱਕ ਸਕਦੇ ਕਿਉਂਕਿ ਸਾਡੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ, ਪਰ ਕਿਤੇ ਨਾ ਕਿਤੇ ਫੇਲੀਅਰ ਆਪਣਾ ਐਜ਼ ਏ ਨਾਗਰਿਕਾਂ ਦਾ ਵੀ ਰਿਹਾ ਹੋਵੇ ਇਸ ਲਈ ਪੰਡਾ। ਚਲੋ ਉਹ ਜਿਹੜਾ ਟਾਈਮ ਸੀ ਨਿਕਲ ਗਿਆ। ਮੈਂ ਜੋ ਅੱਜ ਦੀਆਂ ਨਿਊਜ਼ਾਂ ਦੇਖ ਰਿਹਾ ਹਾਂ ਕਿ ਸਿੰਗਾਪੁਰ ਤੋਂ ਕੋਈ ਹੋਰ ਮਿਊਟੈਂਟ ਆ ਰਿਹਾ ਆ, ਕਿਸੇ ਨਵੇਂ ਰੂਪ 'ਚ ਵਾਇਰਸ ਆ ਰਿਹਾ ਆ ਜਿਹੜਾ ਬੱਚਿਆਂ ਲਈ ਵੀ ਘਾਤਕ ਹੋ ਸਕਦਾ ਆ। ਮੇਰਾ ਕੁਐਸਚਨ ਇਹ ਹੈ ਸਰ ਕਿ ਐਜ਼ ਏ ਨਾਗਰਿਕ ਅਤੇ ਬਾਕੀ ਗੌਰਮੈਂਟਸ ਕੋਲ ਪੂਰੇ ਸਾਧਨ ਹੈਗੇ ਨੇ, ਜੇ ਮੰਨ ਲਓ ਤੀਸਰੀ ਵੇਵ ਆ ਜਾਂਦੀ ਹੈ, ਜਿਹੜੇ ਹਾਲਾਤ ਹੁਣ ਬਣੇ ਨੇ ਇਸ ਤੋਂ ਬਦਤਰ ਹੋਣਗੇ, ਕਿ ਆਪਾਂ ਉਸ ਸਾਰੀ ਚੀਜ਼ ਨੂੰ ਨਜਿੱਠਣ ਲਈ ਪੂਰੀ ਤਰ੍ਹਾਂ ਕੇਪੇਬਲ ਹੈਗੇ? ਗੁਰਲਾਲ ਜੀ, ਇਹ ਤਾਂ ਗੱਲ ਠੀਕ ਹੈ ਕਿ ਜਦੋਂ ਮੌਕੇ ਤੇ ਜਿਹੜੇ ਹਾਲਾਤ ਬਣੇ ਹੁੰਦੇ ਨੇ, ਜਿਹੜੀ ਸਥਿਤੀਆਂ ਹੁੰਦੀਆਂ ਨੇ, ਉਹਦੀ ਗੱਲ ਹੋਣੀ ਚਾਹੀਦੀ ਹੈ। ਉਹਦੀ ਗੱਲ ਹੁੰਦੀ ਹੀ ਹੈ, ਜੀ ਜੀ ਜਿੰਨੀ ਮਰਜ਼ੀ ਗੱਲ ਕਰ ਨਹੀਂ ਚਾਹੀਦੀ ਤੇ ਹੁੰਦੀ ਹੀ, ਤੇ ਪੂਰੇ ਵਿਮਰਸ਼ ਨੂੰ ਪੂਰੇ ਡਿਸਕੋਰਸ ਨੂੰ ਮੌਕੇ ਦੇ ਹਾਲਾਤ ਹੀ ਕੰਟਰੋਲ ਕਰਦੇ ਨੇ, ਉਹ ਜ਼ਿਆਦਾ ਹਾਵੀ ਹੁੰਦੇ ਨੇ ਜੀ। ਇਸ ਕਰਕੇ ਜਿਹੜੇ ਤੁਸੀਂ ਸਵਾਲ ਚੁੱਕ ਰਹੇ ਹੋ, ਇਹ ਤਾਂ ਹੈ ਹੀ, ਇਹ ਜੀ ਵਿਵਸਥਾ ਨਹੀਂ ਗੀ, ਇਹ ਜੀ ਹਾਲਾਤ ਨਹੀਂ ਗੇ ਕਿ ਅਸੀਂ ਸੰਭਾਲ ਸਕੀਏ। ਪਰ ਇਹ ਹਾਲਾਤ ਕਿਉਂ ਨਹੀਂ ਕਿ ਹੁਣ ਅਚਾਨਕ ਸਰਕਾਰ ਇਹ ਸਾਰਾ ਵਿਵਸਥਾ ਕਰ ਲਏਗੀ, ਇਹ ਤੇ ਅਸੀਂ ਉਮੀਦ ਕਰਦੇ ਹਾਂ, ਡਿਪੈਂਡ ਕਰਦੇ ਹਾਂ, ਜਾਂ ਕਿ ਸਾਨੂੰ ਫਿਰ ਠੰਡੇ ਮਨ ਨਾਲ ਇਹ ਵੀ ਝਾਕੀ ਮਾਰਨੀ ਚਾਹੀਦੀ ਹੈ ਇਸੇ ਦੌਰ ਦੇ ਵਿੱਚ ਕਿ ਹੁਣ ਤੱਕ ਅਸੀਂ ਆਪਦੀ ਹੈਲਥ ਸਰਵਿਸ ਨੂੰ ਕਿੱਥੇ ਖੜਾ ਕੀਤਾ ਹੈ ਜੀ। ਸਾਡੀ ਹੈਲਥ ਸਰਵਿਸ ਖੜੀਆਂ ਕਾਹਤੇ ਨੇ? ਮੈਂ ਤੁਹਾਨੂੰ ਹਰਿਆਣਾ ਦਾ ਉਦਾਹਰਣ, ਹਰਿਆਣਾ ਜਿਹੜਾ ਕੋਈ ਮਤਲਬ ਬਹੁਤ ਇੰਟੀਰੀਅਰ ਨਹੀਂ ਗਾ, ਡਿਸਟ੍ਰਿਕਟ ਹੈੱਡਕੁਆਰਟਰ ਤੋਂ ਸ਼ਾਇਦ ਹੀ ਕੋਈ ਪਿੰਡ 30-40 ਕਿਲੋਮੀਟਰ ਤੋਂ ਵੱਧ ਹੋਵੇਗਾ ਨਾ ਜੀ। ਤੇ ਪੂਰੇ ਛੋਟਾ ਸਟੇਟ ਹੈ, ਐਡਮਿਨਿਸਟ੍ਰੇਸ਼ਨ ਇੰਨਾ ਵੱਡਾ, ਇੰਨੇ ਜ਼ਿਲ੍ਹੇ ਨੇ, ਸਭ ਕੁਛ ਹੈ। ਪਿੰਡਾਂ ਦੇ ਵਿੱਚ ਜੇ ਮੇਰੇ ਸਰਸੇ ਜ਼ਿਲ੍ਹੇ ਦੀ ਮੇਰਾ ਪਿੰਡ ਹੈ ਉਹਦੀ ਗੱਲ ਕਰ ਰਹੇ ਹਾਂ ਸਰ, ਪਿੰਡ ਦੇ ਵਿੱਚ ਇੱਕ ਸਰਕਾਰੀ ਡਾਕਟਰ ਹੈ, ਡਿਸਪੈਂਸਰੀ ਹੈ ਜੀ। ਲੋਕ ਉੱਥੇ ਘੱਟ ਜਾਂਦੇ ਨੇ, ਸਿਰਫ ਉਹ ਜਾਂਦੇ ਨੇ ਜਿਹੜੇ ਜਿਹੜਾ ਪ੍ਰਾਈਵੇਟ ਡਾਕਟਰ ਹੈ ਉਹਦੇ ਕੋਲ ਨਹੀਂ ਜਾ ਪਾਉਂਦੇ ਜਾਂ ਉਹਦੇ ਪੈਸੇ ਨਹੀਂ। ਹੁਣ ਪ੍ਰਾਈਵੇਟ ਡਾਕਟਰ ਕੀ ਹੈ? ਦੈਟ ਇਜ਼ ਟੂ ਅੰਡਰਸਟੈਂਡ। ਪ੍ਰਾਈਵੇਟ ਡਾਕਟਰ ਜਿਹਨੂੰ ਆਪਾਂ ਕਹਿੰਦੇ ਚੋਲਾ ਛਾਪ ਹੈ ਨਾ ਜੀ ਜੀ, ਤੇ ਸ਼ਾਇਦ ਹੀ ਕੋਈ ਡਿਗਰੀ ਹੋਵੇ, ਸ਼ਾਇਦ ਹੀ ਕੋਈ ਲਾਇਸੈਂਸ ਹੋ, ਜਿਹਦੇ ਕੋਲ ਜਿਹਨੂੰ ਚੋਲਾ ਛਾਪ ਕਹਿੰਦੇ ਆ, ਜਿਹੜਾ ਕੋਈ ਮਾਨਤਾ ਵੀ ਨਹੀਂ ਰੱਖਦਾ, ਤੇ ਇੱਕ ਮੈਡੀਕਲ ਹਾਲ ਜੀ। ਹੁਣ ਕੋਰੋਨਾ ਜਦੋਂ ਗੱਲ ਹੋਈ, ਮੈਂ ਇੱਥੇ ਜੋ ਪੜ੍ਹ ਰਿਹਾ ਸੀ, ਮੈਂ ਬਹੁਤ ਸਾਰੇ ਬੰਦਿਆਂ ਨੂੰ ਬਹੁਤ ਸਾਰੀ ਪੋਸਟਾਂ ਪਾਈਆਂ, ਬਹੁਤ ਸਾਰੇ ਮੈਸੇਜ ਪਾਏ ਕਿ ਵੀ ਆਹ ਗੱਲ ਹੈ, ਥੋੜ੍ਹਾ ਇਸ ਤਰ੍ਹਾਂ ਧਿਆਨ ਰੱਖ ਲਓ, ਧਿਆਨ ਰੱਖ ਲਓ। ਤੇ ਇੱਕ ਬਹੁਤ ਪਤਾ ਨਹੀਂ ਕਿੱਥੋਂ ਇਹ ਚੱਲੀ ਹੋਈ ਸੀ ਗੱਲ, ਨਹੀਂ ਨਹੀਂ ਕੋਰੋਨਾ ਕੁਛ ਹੁੰਦਾ ਹੀ ਨਹੀਂ ਜੀ, ਕਿਸਾਨ ਨੂੰ ਥੋੜ੍ਹੀ ਕੋਰੋਨਾ ਕੁਛ ਕਿਸੇ ਜੀ, ਲਾਲ ਬਜਾਕੜ ਮੈਨੂੰ ਵੀ ਮਿਲਦੇ ਦਿਹਾੜੀ ਦੇ ਵਿੱਚ ਇੱਕ ਦੋ। ਹਾਂਜੀ, ਮੈਂ ਲਗਾਤਾਰ ਇਹ ਬਹਿਸ ਕਰ ਰਹੀ ਸੀ, ਮੈਂ ਪੁੱਛਿਆ ਬਈ ਤੁਸੀਂ ਅਗਰ ਮੈਨੂੰ ਬਾਰ ਬਾਰ ਕਹਿ ਰਹੇ ਹੋ, ਮੇਰੀ ਗੱਲ ਸੁਣ ਹੀ ਨਹੀਂ ਰਹੇ ਹੋ, ਤੇ ਮੈਂ ਤੁਹਾਨੂੰ ਕਿੱਥੋਂ ਇਹ ਆਧਾਰ ਤੇ ਕਿਹੜੇ ਆਧਾਰ ਗੱਲ ਕਰ ਰਹੇ ਹੋ? ਕਹਿੰਦੇ ਜਿੰਨੇ ਇੰਨੇ ਵੀਡੀਓ ਆਉਂਦੇ ਨੇ, ਇੰਨੀ ਗੱਲਾਂ ਆਉਂਦੀਆਂ, ਮੈਂ ਤੁਹਾਨੂੰ ਭੇਜ ਦੇਣਾ, ਇਹ ਕਹਿੰਦੇ ਸੀ ਅੱਗੋਂ। ਮੈਂ ਕਿਹਾ ਭੇਜਣ ਨੂੰ ਰਹਿਣ ਦਿਓ, ਤੁਸੀਂ ਵਿਚਾਰ ਕਰੋ, ਇਹ ਠੀਕ ਹੁੰਦਾ। ਹੁਣ ਗੁਰਲਾਲ ਜੀ, ਅਸਲ 'ਚ ਫਿਰ ਇੱਥੇ ਆ ਗੱਲ, ਇੱਕ ਪਾਸੇ ਤਾਂ ਸਰਕਾਰ ਨਾਕਾਮਯਾਬ, ਸਾਡੀ ਜਿਹੜੀ ਹੈਲਥ ਸਰਵਿਸਿਸ ਭੁੱਖ ਲਈ ਬਿਲਕੁਲ,
ਦੂਜੇ ਪਾਸੇ ਉਹ ਲੋਕ ਜਿਹੜੇ ਸ਼ਾਇਦ ਸਰਕਾਰ ਦੇ ਵਿਰੁੱਧ ਹੋਣੇ ਜਾਂ ਜਿਨ੍ਹਾਂ ਦੇ ਆਪਦੇ ਵਿਚਾਰ ਇਸ ਤਰ੍ਹਾਂ ਦੇ ਹੋਣੇ, ਈਵਨ ਕਿਸਾਨ ਮੂਵਮੈਂਟ ਦੇ ਲੀਡਰ ਦੇ ਮੈਂ ਵਿਚਾਰ ਸੁਣੇ, ਭਾਸ਼ਣ ਸੁਣਿਆ ਇੱਕ ਕਿਸਾਨ ਲੀਡਰ ਦਾ ਕਿ ਕੋਰੋਨਾ ਬਿਮਾਰੀ ਹੈ ਹੀ ਨਹੀਂ ਹੈ ਤਾਂ ਸ਼ੜਿਆਂ, ਮੈਨੂੰ ਮਤਲਬ ਉਦੋਂ ਇੰਨੀ ਤਕਲੀਫ ਹੋਈ ਕਿ ਅਸੀਂ ਕੀ ਕਹਿ ਰਹੇ ਹਾਂ। ਹੁਣ ਇੱਕ ਪਾਸੇ ਕਿਸਾਨ ਲੀਡਰ ਸਾਰੇ ਮੈਂ ਨਹੀਂ ਕਹਿ ਰਹੇ, ਵਿੱਚੋਂ ਵਿੱਚ ਕੁਛ ਕੁਛ ਕਹਿ ਦਿੰਦੇ ਨੇ, ਜੀ ਪਰ ਕਿਸਾਨ ਜਿਹੜਾ ਸਿਰਫ ਮੋਰਚਾ ਹੈ ਉਹਦੀ ਬਹੁਤ ਸਪਸ਼ਟ ਰਾਏ ਧਿਆਨ ਰੱਖਣਾ ਚਾਹੀਦਾ। ਉਹਨਾਂ ਦੀ ਰਾਏ ਕੋਰੋਨਾ ਹੈ, ਕੋਰੋਨਾ ਤੋਂ ਬਚਣ ਦੀ ਲੋੜ ਹੈ, ਕੋਰੋਨਾ ਦਾ ਇਲਾਜ ਕਰਨ ਦੀ ਲੋੜ ਹੈ। ਉਹਨਾਂ ਨੇ ਉੱਥੇ ਵੈਕਸੀਨੇਸ਼ਨ ਸੈਂਟਰ ਲਵਾਏ ਨੇ ਮੋਰਚੇ ਤੇ, ਬਿਲਕੁਲ ਉਹਨਾਂ ਨੇ ਮਾਸਕ ਵੀ ਕੀਤੇ, ਸੈਨੀਟਾਈਜ਼ਰ ਰੱਖੇ ਨੇ, ਕਾੜੇ ਕੋੜਾ ਤੇ ਸਾਰੇ ਵਿਵਸਥਾ ਕੀਤੀਆਂ ਨੇ। ਉੱਥੇ ਜਿਹੜੇ ਹਸਪੀਟਲ ਨੇ ਜਿਹੜੇ ਚੱਲ ਰਹੇ ਨੇ ਉੱਥੇ, ਉਹਨਾਂ ਨੇ ਸਾਰੀ ਵਿਵਸਥਾ ਕੀਤੀ ਹੈ। ਐਜ਼ ਏ ਹੋਲ ਕਿਸਾਨ ਜਿਹੜਾ ਉਹ ਬਿਲਕੁਲ ਇੱਥੇ ਖੜਾ ਹੈ, ਪਰੰਤੂ ਜਿਹੜੇ ਲੋਕਾਂ ਦੇ ਵਿੱਚ ਲੀਡਰ ਹੁੰਦੇ ਨੇ, ਜਿਹੜੇ ਲੋਕਾਂ ਦੇ ਵਿੱਚ ਆਵਾਜ਼ ਜਾਂਦੀ ਹੈ, ਉਹ ਚਾਹੇ ਕਿਸਾਨ ਲੀਡਰ ਹੋਵੇ, ਚਾਹੇ ਪੋਲੀਟਿਕਲ ਲੀਡਰ ਹੋਵੇ, ਜਾਂ ਕਿਸੇ ਹੋਰ ਮੂਵਮੈਂਟ ਦਾ ਹੋਵੇ, ਜੀ ਜਾਂ ਜੀ ਕੋਈ ਜੀ ਵੀ ਹੋਵੇ, ਉਹ ਜਦੋਂ ਕਹਿੰਦਾ ਨਹੀਂ ਹੁੰਦੀ ਇਹ ਕੋਰੋਨਾ ਤਾਂ ਕੁਛ ਹੈ ਹੀ ਨਹੀਂ, ਇੱਕ ਤਬਕਾ ਉਹਦੀ ਗੱਲ ਤੇ ਵਿਸ਼ਵਾਸ ਕਰਦਾ। ਤੇ ਉਹ ਹੀ ਸਾਡੀ ਸਭ ਤੋਂ ਵੱਡੀ ਤ੍ਰਾਸਦੀ ਹੈ ਕਿ ਅਸੀਂ ਇਸ ਤਰ੍ਹਾਂ ਦੀ ਗੱਲਾਂ ਤੇ ਵਿਸ਼ਵਾਸ ਕਰ ਰਹੇ ਹੁੰਦੇ ਹਾਂ ਇਹ ਜਿਹੇ ਬੰਦਿਆਂ। ਮੈਨੂੰ ਲੱਗਦਾ ਜੇ ਕੋਰੋਨਾ ਬਾਰੇ ਕੋਈ ਅਜਿਹੀ ਗੱਲ ਕਰਦੇ, ਜੇ ਸਰਕਾਰ ਦੀ ਗੱਲ ਕਰ ਲਾਂ, ਜੀ ਤੁਸੀਂ ਜੀ ਸੁਣਿਆ ਹੋਣਾ ਸਰਕਾਰ ਮੰਤਰੀ ਹਰਸ਼ਵਰਧਨ ਜੀ, ਸਾਡੇ ਦੇਸ਼ ਦੇ ਹੈਲਥ ਮਿਨਿਸਟਰ, ਉਹ ਕਹਿੰਦੇ ਜੀ ਕੋਰੋਨਾ ਹੈ ਪਰ ਤੁਸੀਂ ਡਾਰਕ ਚਾਕਲੇਟ ਖਾਓ ਸਭ ਠੀਕ ਰਹੇਗਾ। ਸਾਡੀ ਉਹ MP ਹੈ ਭੋਪਾਲ, ਪ੍ਰਗਿਆ ਠਾਕੁਰ, ਪ੍ਰਗਿਆ ਉਹ ਠਾਕੁਰ, ਕਹਿੰਦੀ ਮੈਂ ਆ ਰਿਹਾ ਸਰ, ਉੱਥੇ ਵੀ ਆ ਰਿਹਾ ਸਰ। ਗੁਰਦਾਰਾ ਜੀ ਮੈਨੂੰ ਦੇਖੋ ਉਹਨਾਂ ਦਾ ਕਿ ਟਵੀਟ ਚੱਲ ਰਿਹਾ ਕਿ ਉਹਦੇ ਘਰ 'ਚ ਸਾਰੇ ਬਿਮਾਰ ਹੋ ਗਏ ਨੇ ਉਹਨਾਂ ਆਵਾਜ਼ ਤੇ। ਹੁਣ ਜੀ ਇਸ ਤਰ੍ਹਾਂ ਦੇ ਲੀਡਰ ਜਦੋਂ ਬਿਆਨ ਦਿੰਦੇ ਨੇ ਤੇ ਸਾਡੇ ਸਮਾਜ ਦੇ ਵਿੱਚ ਇੱਕ ਵਾਰ ਉਹਨਾਂ ਤੋਂ ਪ੍ਰਭਾਵਿਤ ਹੁੰਦਾ ਹੈ, ਬਹੁਤ ਐਡਵਰਸਲੀ ਪ੍ਰਭਾਵਿਤ ਹੁੰਦਾ। ਜੀ ਜੀ ਇਸ ਜੀ ਕਰਕੇ ਮੈਂ ਤਾਂ ਕਹਿਣਾ ਵੀ ਬਾਕੀ ਸਾਰੀ ਗੱਲਾਂ ਛੱਡ ਦਿਓ, ਕਿਸੇ ਲੀਡਰ ਨੂੰ ਵੇਖਣ ਦਾ ਚਾਂਚਣ ਦਾ ਇੱਕ ਹੀ ਨਹੀਂ, ਇਤਨੀ ਵੱਡੀ ਰਾਸਤੇ ਦੇ ਵਿੱਚ ਜੀ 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 ਲੋਜੀਕਲ ਰਿਸਪੋਨਸਿਬਲ ਗੱਲ ਕਰ ਸਕਦਾ ਹੈ? ਘੱਟੋ ਘੱਟ ਮੈਂ ਇਸ ਲੀਡਰ ਤੇ ਵਿਸ਼ਵਾਸ ਨਹੀਂ ਕਰ ਸਕਦਾ ਜਿਹੜਾ ਇੱਕ ਇਸ ਇਸ਼ੂ ਤੇ ਰਿਸਪੋਨਸਿਬਲ ਗੱਲ ਕਰਦਾ ਹੈ। ਮੈਂ ਕੱਲ ਨੂੰ ਕਿਸੇ ਪਿੱਛੇ ਗੁਰਦਾਰ ਦੀ ਸਾਹਿਬ ਗੱਲ ਤੇ ਆਪਾਂ ਨੇ ਇੱਕ ਵਿਚਾਰ ਕਾਲਰ ਜੁੜ ਗਿਆ, ਕਾਲ ਲੈ ਕੇ ਆਪਾਂ ਕੰਟੀਨਿਊ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਪੰਨੂ ਸਾਹਿਬ ਬਹੁਤ ਬਹੁਤ ਸਵਾਗਤ ਤੁਹਾਡਾ। ਜੀ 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 ਆਪਣੇ ਨਾਲ ਰਾਜੀਵ ਗੁਰਦਾਰਾ ਜੀ ਜੁੜੇ ਹੋਏ ਨੇ ਜੀ ਚੰਡੀਗੜ੍ਹ ਤੋਂ। ਅਸੀਂ ਡਿਸਕਸ ਕਰ ਰਹੇ ਹਾਂ ਕਿ ਤੀਸਰੀ ਵੇਵ ਜੇ ਆਉਂਦੀ ਹੈ ਪੰਨੂ ਸਾਹਿਬ ਤਾਂ ਕੀ ਕੈਪੇਬਲ ਹੈਗੇ ਆ? ਪਹਿਲੀ ਗੱਲ ਤਾਂ ਜ਼ਿੰਮੇਵਾਰੀ ਐਜ਼ ਅ ਨਾਗਰਿਕ ਆਪਣੀ ਬਣਦੀ ਆ ਕਿ ਆਪਣੀਆਂ ਸਰਕਾਰਾਂ ਇੰਨੀ ਕੈਪੇਬਲ ਹੈਗੀਆਂ ਕਿ ਉਹ ਉਸ ਚੀਜ਼ ਨੂੰ ਝੱਲ ਸਕਣਗੀਆਂ। ਕੋਈ ਤੁਹਾਡਾ ਕੁਐਸਚਨ ਗੁਰਦਾਰਾ ਜੀ ਤੋਂ ਹੋਵੇ ਤਾਂ ਜ਼ਰੂਰ ਪੁੱਛੋ ਜੀ। ਗੁਰਦਾਰਾ ਜੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਉਹ ਕੀ ਸਰਕਾਰਾਂ ਨੂੰ ਪੁੱਛ ਸਕਦੇ ਹਨ ਕਿ ਤੀਜੀ ਵੇਵ ਵਾਸਤੇ ਸਰਕਾਰਾਂ ਨੂੰ ਉਹ ਕੀ ਸਲਾਹ ਦੇਣੀ ਚਾਹੁੰਣਗੇ ਵੀ ਕਿਸ ਤਰ੍ਹਾਂ ਦਾ ਇਨਫਰਾਸਟ੍ਰਕਚਰ, ਮੈਡੀਕਲ ਇਨਫਰਾਸਟ੍ਰਕਚਰ ਤਿਆਰ ਕੀਤਾ ਜਾਵੇ ਕਿ ਬਾਈ ਚਾਂਸ ਜੇ ਤੀਜੀ ਲਹਿਰ ਆਉਂਦੀ ਆ ਕਰੋਨਾ ਵਾਇਰਸ ਦੀ ਤੇ ਸਰਕਾਰਾਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਨੇ ਗੁਰਦਾਰਾ ਸਾਹਿਬ? ਜੀ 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 ਠੀਕ ਪੰਨੂ ਸਾਹਿਬ, ਤੁਸੀਂ ਕਾਲ ਕੀਤੀ, ਤੁਹਾਡਾ ਕੋਈ ਹੋਰ ਕੁਐਸਚਨ ਹੈ ਪੰਨੂ ਸਾਹਿਬ? ਜੀ ਦੂਸਰਾ ਕੁਐਸਚਨ ਵੇਖੋ ਨਾ ਕਿ ਜਿਹੜਾ ਹੁਣ ਰੀਸੈਂਟਲੀ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ ਹੈ ਖੱਟਰ ਸਰਕਾਰ ਵੱਲੋਂ, ਕਿਸਾਨਾਂ ਨੂੰ ਇਸ ਮਾਮਲੇ ਨੂੰ ਅਗਲੀ ਸਟ੍ਰੈਟਜੀ ਕਿਸਾਨਾਂ ਦੀ ਕੀ ਹੋਣੀ ਚਾਹੀਦੀ ਹੈ ਇਸ ਐਜੂਕੇਸ਼ਨ ਨੂੰ ਜਿਉਂਦਾ ਰੱਖਣ ਵਾਸਤੇ ਅੱਗੇ ਚਲਾਉਣ ਵਾਸਤੇ? ਜੀ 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 ਵੈਰੀ ਗੁੱਡ ਪੰਨੂ ਸਾਹਿਬ, ਕੋਈ ਹੋਰ ਕੁਐਸਚਨ ਹੈ? ਬਸ ਇੰਨਾ ਹੀ ਜਵਾਬ ਸੁਣਨਾ ਚਾਹਾਂਗੇ। ਜੀ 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 ਸੁਣੋ ਗੁਰਦਾਰਾ ਸਾਹਿਬ, ਸਮਝ ਆ ਗਈ ਦੋਨੋਂ ਕੁਐਸਚਨ? ਵਧੀਆ ਆਵਾਜ਼ ਆ ਗਈ ਜੀ? ਹਾਂ ਆ ਗਈ ਸਰ। ਜੀ ਸਰ ਇਹ ਜਿਹੜਾ ਕੋਰੋਨਾ ਵਾਲਾ ਇਹਨਾਂ ਦਾ ਸਵਾਲ ਸੀ, ਜੀ ਆਪਾਂ ਪਹਿਲਾਂ ਗੱਲ ਕੀਤੀ ਸੀ, ਮੈਂ ਕੋਈ ਮਤਲਬ ਮੈਂ ਕਲੇਮ ਨਹੀਂ ਕਰ ਸਕਦਾ ਨਾ ਹੀ ਮੈਂ ਹੈਗਾ ਕਿ ਮੈਂ ਸਰਕਾਰ ਨੂੰ ਸਲਾਹ ਦੇ ਸਕਾਂ ਇਸ ਤਰ੍ਹਾਂ ਦਾ ਕੋਈ ਐਕਸਪਰਟ ਹਾਂ ਕੋਰੋਨਾ ਬਾਰੇ, ਜੀ ਆਈ ਐਮ ਨਾਟ, ਬਟ ਕਲੇਮੈਨ ਦੀ ਤਰ੍ਹਾਂ ਜਿਵੇਂ ਤੁਹਾਨੂੰ ਗੱਲ ਕਰ ਰਹੇ ਸੀ ਆਪਦੇ ਪਿੰਡ, ਜੀ ਉੱਥੇ ਨਾ ਪਿੰਡਾਂ ਦੇ ਵਿੱਚ ਪਿੰਡ ਦੇ ਵਿੱਚ ਲੋਕ ਬਿਮਾਰ ਹੋਣੇ ਸ਼ੁਰੂ, ਬੁਖਾਰ ਆ ਗਿਆ ਮੈਨੂੰ 25-26 ਅਪ੍ਰੈਲ ਨੂੰ ਪਤਾ ਲੱਗਿਆ ਕਿ ਸਾਡੇ ਮੈਨੂੰ ਬੁਖਾਰ ਆ ਗਿਆ, ਮੈਂ ਕਿਹਾ ਵੀ ਤੁਸੀਂ ਟੈਸਟ ਕਰਵਾ ਲਓ, ਤੁਸੀਂ ਆਈਸੋਲੇਟ ਹੋ ਜਾਓ, ਇਹ ਕੋਰੋਨਾ ਦੇ ਸਿੰਪਟਮ ਹੋ ਸਕਦੇ ਨੇ। ਜੀ ਠੀਕ ਹੈ, ਉਹਨਾਂ ਨੇ ਕਿਹਾ ਲੈ ਕੰਮ ਗੱਲ ਕਰਦੇ ਹੋ ਤੁਸੀਂ, 30 ਤਰੀਕ ਨੂੰ ਬੁਖਾਰ ਠੀਕ ਠਾਕ ਆ ਗਿਆ, ਮੇਰੀ ਫਿਰ ਗੱਲ ਹੋਈ, ਮੈਂ ਕਿਹਾ ਵੀ ਤੁਸੀਂ ਨਾ ਹਲੇ ਵੀ ਦਵਾਈ ਲੈ ਲਓ, ਆਈਸੋਲੇਟ ਹੋ ਜਾਓ, ਆਹ ਦਵਾਈਆਂ ਲੈ ਲਓ, ਇੰਨੀ ਹੈਲਪਲਾਈਨ ਹੈਗੀਆਂ ਡਾਕਟਰਸ ਦੀਆਂ, ਇੱਥੇ ਫੋਨ ਕਰ ਲਓ, ਮੈਂ ਤੁਹਾਡੀ ਗੱਲ ਕਰਾ ਦਿੰਦਾ। ਜੀ ਉਹਨਾਂ ਨੇ ਕਿਹਾ ਨਹੀਂ ਜੀ ਇੰਜੈਕਸ਼ਨ ਲਵਾ ਲਿਆ। ਇੰਜੈਕਸ਼ਨ ਕਿਤੋਂ ਲਵਾ ਲਿਆ ਜੀ? ਉਸੇ ਤਰ੍ਹਾਂ ਜਿਵੇਂ ਪਿੰਡ ਵਿੱਚ ਕੋਈ ਡਾਕਟਰ ਸੀ ਉਹਨੂੰ ਬੁਲਾਇਆ ਤੇ ਇੰਜੈਕਸ਼ਨ ਲਵਾ ਲਿਆ, ਬਾਅਦ 'ਚ ਪਤਾ ਲੱਗਿਆ ਉਹ ਇੰਜੈਕਸ਼ਨ ਮੈਡੀਕਲ ਹਾਲ ਵਾਲੇ ਤੋਂ 26 ਤਰੀਕ ਨੂੰ ਲਵਾ ਲਿਆ ਸੀ। ਉਹਨੇ ਕਿਹਾ ਕੁਛ ਨਹੀਂ ਹੁੰਦਾ ਕਰੋ, ਗੱਲ ਕਰਦੇ ਹੋ ਤੁਸੀਂ, ਫਿਰ ਕਰਦੇ ਉਸੇ ਘਰ ਦੇ ਵਿੱਚ ਬਾਕੀ ਮੈਂਬਰਸ ਨੂੰ ਵੀ ਬੁਖਾਰ ਆਉਣਾ ਸ਼ੁਰੂ ਹੋ ਗਿਆ ਜੀ, ਉਹ ਡਾਕਟਰ ਸਾਹਿਬ ਨੇ ਆ ਕੇ ਬਾਕੀਆਂ ਨੂੰ ਵੀ ਇੰਜੈਕਸ਼ਨ ਲਾ ਦਿੱਤਾ। ਜੀ ਜੀ 5 ਤਰੀਕ 6 ਤਰੀਕ ਨੂੰ ਕਿਸੇ ਨੂੰ ਬੁਖਾਰ ਆਇਆ ਤਾਂ ਉਹਨਾਂ ਨੇ ਕਿਹਾ ਵੀ ਅੱਜ ਉਹਨੂੰ ਬੁਖਾਰ ਆ ਗਿਆ, ਸਾਰਿਆਂ ਨੂੰ ਕੁਛ ਚੋਣਾ ਸ਼ੁਰੂ ਹੋ ਗਿਆ ਸੀ, ਉਦਣ ਡਾਕਟਰ ਸਾਹਿਬ ਨੇ ਕਿਹਾ ਜੀ ਮੈਂ ਤਾਂ ਪੋਜ਼ਿਟਿਵ ਆ ਗਿਆ, ਉਹ ਜਿਹੜੇ ਕੋਟਨ ਕੋਟ ਡਾਕਟਰ ਸਾਹਿਬ ਸੀ ਜੀ ਉਹਨਾਂ ਨੇ ਜੀ ਕਿਹਾ ਮੈਂ ਤਾਂ ਪੋਜ਼ਿਟਿਵ ਆ ਤੇ ਮੈਂ ਅੱਜ ਨਹੀਂ ਆ ਸਕਦਾ। ਹੁਣ ਦੇਖੋ ਉਹਨਾਂ ਨੇ ਟੈਸਟ 3 ਦਿਨ 4 ਦਿਨ ਪਹਿਲਾਂ ਕਰਾਇਆ,
ਇਸ ਦੌਰਾਨ ਤਾਂ ਇੰਜੈਕਸ਼ਨ ਲਾ ਰਹੇ ਸੀ, ਫਿਰ ਉਹ ਪੋਜ਼ਿਟਿਵ ਆ ਗਏ ਤੇ ਫਿਰ ਉਹ ਸਰਸੇ ਗਏ, ਜਿਨ੍ਹਾਂ ਨੇ ਸਰਸੇ ਗਏ ਤੇ ਉਹਨਾਂ ਨੇ ਟੈਸਟ ਕਰਾਇਆ ਤੇ ਦੋ ਲੋਕ ਗਏ ਤੇ ਮੀਆਂ ਬੀਵੀ ਦੋਵੇਂ ਪੋਜ਼ਿਟਿਵ ਆਏ। ਅਗਲੇ ਦਿਨ ਉਸੇ ਘਰ ਦੇ ਵਿੱਚ ਦੂਜੇ ਬੰਦੇ ਨੇ ਕਰਾਇਆ ਤੇ ਉਹਨਾਂ ਦੇ ਚ 4 ਦਿਨ ਬਾਅਦ ਰਿਪੋਰਟ ਆਈ, ਹੈ ਨਾ। ਸਾਰੇ ਘਰਦਿਆਂ ਨੂੰ ਬਾਹਰ, ਸਾਰੇ ਘਰਦਿਆਂ ਨੂੰ ਫਾਂਸੀ। ਹੁਣ ਤੁਸੀਂ ਵੇਖ, ਇੱਥੇ ਪੂਰੇ ਕੋਸ਼ਿਸ਼ ਕਰਨ ਤੋਂ ਬਾਅਦ ਉਦੋਂ ਜਾ ਕੇ ਉਹਨਾਂ ਨੇ ਇਸ ਤਰ੍ਹਾਂ ਦਾ ਮੈਡੀਸਿਨ ਲੈਣੀ ਸ਼ੁਰੂ ਕੀਤੀ ਜਿਹੜੀ ਕਿਸੇ ਡਾਕਟਰ ਨੂੰ ਪੁੱਛ ਕੇ ਕਿਆ ਹੋਣੀ ਚਾਹੀਦੀ ਹੈ। ਮੈਂ ਤਾਂ ਸਗੋਂ ਇਹ ਕਹਿੰਦਾ ਕਿ ਜਿਹੜੇ ਡਾਕਟਰ, ਸਾਡੀ ਵਿਵਸਥਾ ਜਿਹੜੀ, ਮੈਂ ਕਹਿਣਾ ਇਹ ਚਾਹਨਾ, ਸਾਡੀ ਹੈਲਥ ਸਰਵਿਸਿਜ਼ ਇਸ ਤਰ੍ਹਾਂ ਖੜੀ ਹੈ, ਉਹਨਾਂ ਡਾਕਟਰਸ ਦੇ ਉੱਤੇ ਖੜੀ ਹੈ, ਕੋਟ ਪੀਪਲ ਡਾਕਟਰਸ। ਮੈਨੂੰ ਨਹੀਂ ਪਤਾ ਕਿਹੜਾ ਉਹਨਾਂ ਚੋਂ ਮਾਨਤਾ ਪ੍ਰਾਪਤ ਹੈ, ਜਿਨ੍ਹਾਂ ਕੋਲ ਨਾ ਤਾਂ ਇਹਦਾ ਗਿਆਨ ਹੈ ਨਾ ਮਾਨਤਾ। ਕੋਈ ਨਹੀਂ, ਹੁਣ ਖੜੀ ਹੈ, ਹੁਣ ਤੱਕ ਜਿਹੜੀ ਗਲਤੀ ਹੋ ਗਈ, ਹੁਣ ਇਸੇ ਕ੍ਰਾਈਸਿਸ ਦੇ ਟਾਈਮ ਉਸ ਗਲਤੀ ਤੇ ਸਿਆਪਾ ਨਹੀਂ ਕਰ ਸਕਦੇ। ਉਹੀ ਮੈਂ ਕਹਿ ਰਿਹਾ ਕਿ ਹੁਣ ਤਾਂ ਹਰ ਹਰ ਬੰਦਾ ਬੇਬਸ, ਸਰਕਾਰਾਂ ਬੇਬਸ ਨਜ਼ਰ ਆ ਰਹੀਆਂ ਕਿ ਅਸੀਂ ਉਹਨਾਂ ਤੇ ਕਮਾਨ ਕਸੀਏ ਕਿ ਬਾਕੀ ਦਾ ਜਿਹੜਾ ਹੋਰ ਕੰਮ ਸੈੱਟ ਕਰੀਏ। ਹਾਂਜੀ ਗਦਰ ਮੈਂ ਸਾਹਿਬ ਕਹਿ ਰਿਹਾ ਜਿਹੜੀ ਜਿਹੜੀ ਐਗਜ਼ਿਸਟਿੰਗ ਸਿਚੁਏਸ਼ਨ ਉਹਦਾ ਅਸੀਂ ਬਿਹਤਰ ਇਸਤੇਮਾਲ ਕਿਵੇਂ ਕਰੀਏ। ਜੀ ਮੈਨੂੰ ਤਾਂ ਇਹ ਲੱਗਦਾ ਸਰਕਾਰ ਇਹ ਵੀ ਕਰ ਸਕੇ ਕਿ ਸਰਕਾਰ ਦੇ ਮੈਡੀਕਲ ਡਾਕਟਰਸ ਹੈ ਨਾ, ਜਿਹੜੇ ਐਕਸਪਰਟ ਨੇ, ਉਹ ਜਾ ਕੇ ਪਿੰਡਾਂ ਦੇ ਜਿਹੜੇ ਪੂਰੀ ਪਿੰਡਾਂ ਦੇ ਜਿਹੜੀ ਆਹ ਆਹ ਡਾਕਟਰ ਨੇ ਚੌੜਾ ਛਾਪ, ਉਹਨਾਂ ਦੀ ਓਰੀਐਂਟੇਸ਼ਨ ਕਰ ਦੇਣ ਕਿ ਤੁਹਾਡੇ ਆਹ ਜਿਹੜੀ ਸੱਚੀ ਗੱਲ ਹੈ, ਇਹ ਜਿਹੜਾ ਤੁਹਾਡੇ ਕੋਲ ਆਉਂਦਾ ਉਹਨੂੰ ਆਹ ਦਵਾਈਆਂ ਦੇ ਦਿਓ, ਆਹ ਦੱਸ ਦਿਓ, ਆਈਸੋਲੇਸ਼ਨ ਦੀ ਗੱਲ ਕਰਦੇ ਹੋ। ਐਟਲੀਸਟ ਦੇ ਆਰ ਬੈਟਰ ਦੈਨ ਅ ਰੈਗੂਲਰ ਪਰਸਨ, ਵੀ ਕੁਝ ਤਾਂ ਉਹਨਾਂ ਕੋਲ ਐਕਸਪੀਰੀਅੰਸ ਹੈਗਾ ਆ। ਸਹੀ ਗੱਲ ਆ ਸਰ, ਐਕਸਪੀਰੀਅੰਸ ਤੋਂ ਇਲਾਵਾ ਲੋਕਾਂ ਤੋਂ ਉਹਨਾਂ ਦਾ ਵਿਸ਼ਵਾਸ ਕਿੰਨਾ ਟਿਕਿਆ ਹੈ ਨਾ। ਲੋਕੀ ਉਹ ਜੋ ਇੰਜੈਕਸ਼ਨ ਲਾਉਂਦੇ, ਲੋਕ ਲਵਾ ਲੈਂਦੇ ਨੇ, ਚਾਹੇ ਸਟੀਰੋਇਡ ਦਿੰਦੇ ਹੋਣ ਬਹੁਤ ਸਾਰੇ ਐਡ ਹੋਣ, ਜੀ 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 ਤੁਸੀਂ ਉਹ ਜਿਹੜੀ ਵਿਵਸਥਾ ਹੈ ਉਹ ਲੀਗਲ ਹੈ ਇਲੀਗਲ, ਉਹ ਅੱਜ ਦੇ ਦੌਰ ਦੇ ਵਿੱਚ ਇਸ ਕ੍ਰਾਈਸਿਸ ਦੇ ਬਿਹਤਰ ਇਸਤੇਮਾਲ ਕਰੋ ਕਿ ਲੋਕਾਂ ਨੂੰ ਇਹ ਜ਼ਿਆਦਾ ਅਸੀਂ ਠੀਕ ਕਰ ਸਕੀਏ। ਜੇ ਅਸੀਂ ਇਹ ਕਰ ਲਾਂਗੇ, ਇੰਨੀ ਜਾਗਰੂਕਤਾ ਕਰ ਲਾਂਗੇ। ਗੁਰਦਾਰਾ ਸਾਹਿਬ, ਆਪਾਂ ਨੂੰ ਇੱਕ ਲਾਸਟ ਬ੍ਰੇਕ ਲਈ ਰੁਕਣਾ ਪੈ ਰਿਹਾ, ਦੂਸਰਾ ਕੁਐਸਚਨ ਆਨਸਰ ਇਸ ਤੋਂ ਬਾਅਦ, ਤੇ ਮੈਂ ਵੀ ਇੱਕ ਸਟੋਰੀ ਸ਼ੇਅਰ ਕਰੂੰਗਾ ਗੁਰਦਾਰਾ ਸਾਹਿਬ ਤੁਹਾਡੇ ਨਾਲ। ਦਰਸ਼ਕੋ ਸਾਡੇ ਨਾਲ ਬਣੇ ਹੋਏ ਨੇ, ਗੁਰਦਾਰਾ ਸਾਹਿਬ ਲਾਸਟ ਬ੍ਰੇਕ ਲਈ ਅਸੀਂ ਰੁਕ ਰਹੇ ਹਾਂ, ਤੁਸੀਂ ਇਸੇ ਤਰ੍ਹਾਂ ਬਣੇ ਰਹੋ ਜਸ ਪੰਜਾਬੀ ਤੇ। ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੇਟਫਾਰਮ ਜਸ ਪੰਜਾਬੀ ਤੇ। ਆਪਣੇ ਨਾਲ ਜੁੜੇ ਹੋਏ ਨੇ ਮਾਣਯੋਗ ਗੁਦਾਰਾ ਜੀ। ਗੁਦਾਰਾ ਸਾਹਿਬ, ਬ੍ਰੇਕ ਦੇ ਵਿੱਚ ਵੀ ਇੱਕ ਹੋਰ ਕਾਲਰ ਨੇ ਕਾਲ ਕਰਕੇ ਸੇਮ ਕੁਐਸਚਨ ਪੁੱਛਿਆ ਕਿ ਆਉਣ ਵਾਲੀ, ਜੇ ਮੰਨ ਲਓ ਰੱਬ ਨਾ ਕਰੇ ਕੋਈ ਇਦਾਂ ਦੀ ਆਫਤ, ਜੇ ਤੀਸਰੀ ਵੇਵ ਆਉਂਦੀ ਆ ਤਾਂ ਸਾਨੂੰ ਐਜ਼ ਅ, ਕਿਉਂਕਿ ਇੱਥੇ ਬੈਠੇ ਆ ਪਰ ਸਾਰਿਆਂ ਦੀ ਰੂਹ ਤਾਂ ਉੱਥੇ ਹੀ ਹੈ, ਪਿੱਛੇ ਰਿਸ਼ਤੇਦਾਰ ਹੈ, ਭੈਣ ਭਰਾ ਹੈ, ਤੜਫਦੀ ਹੈ ਕਿ ਆਪਾਂ ਐਜ਼ ਅ ਨਾਗਰਿਕ ਤੇ ਗੌਰਮੈਂਟ ਕੀ ਕਰ ਰਹੇ, ਜਿਹੜਾ ਤੁਸੀਂ ਦੱਸ ਹੀ ਰਹੇ ਸੀ ਜੀ। ਮੈਂ ਕਹਿ ਰਿਹਾ ਸੀ, ਇੱਕ ਤਾਂ ਬੀਂਗ ਨਾਗਰਿਕ, ਜਦੋਂ ਅਸੀਂ ਘਰਾਂ ਤੋਂ ਪਾਸੇ ਬੈਠੇ ਹਾਂ ਤੇ ਇਸ ਕਰਕੇ ਦੀ ਜਾਣਕਾਰੀ ਰੱਖ ਰਹੇ ਹਾਂ, ਉਹ ਜਾਣਕਾਰੀ ਮੈਂ ਸ਼ੇਅਰ ਕਰੀਏ, ਲੋਕਾਂ ਤੱਕ ਪਹੁੰਚਾਈਏ, ਪਿੰਡਾਂ ਦੇ ਵਿੱਚ ਸਾਡੇ ਲੋਕ ਇਸ ਬਾਰੇ ਜਾਗਰੂਕ ਹੋ ਜਾਣ, ਕਿਉਂਕਿ ਜਦੋਂ ਤੱਕ ਸ਼ਹਿਰ ਸੀ ਇੱਕ ਤਰ੍ਹਾਂ ਦਾ ਦੁਵਿਧਾ, ਦਿੱਕਤਾਂ ਸੀਗੀਆਂ, ਆਕਸੀਜਨ ਨਹੀਂ, ਬੈੱਡ ਨਹੀਂ, ਕਿੰਨਾ ਕੁਛ ਨਹੀਂ ਸੀਗਾ, ਪਰ ਉਹਦੀ ਸੋਸ਼ਲ ਮੀਡੀਆ ਬਾਕੀ ਰਾਹੀਂ ਤਰੀਕੇ ਨਾਲ ਉਹਨੂੰ ਐਡਰੈਸ ਕੀਤਾ ਕਰਨ ਦੀ ਕੋਸ਼ਿਸ਼ ਹੋ ਰਹੀ ਸੀ। ਪਰ ਪਿੰਡਾਂ ਦੇ ਵਿੱਚ ਜਦੋਂ ਹਾਲਤ ਖਰਾਬ ਹੋ ਜਾਂਦੇ ਨੇ ਤੇ ਪਿੰਡ ਦੇ ਇਹਦੇ ਵਿੱਚ ਰਹਿਣ ਵਾਲੇ ਦੇ ਤਾਂ ਸ਼ਹਿਰ ਸੰਪਰਕ ਵੀ ਨਹੀਂ ਹੁੰਦਾ ਕਿ ਹੋਸਪਿਟਲ ਕਿਹੜੇ ਦੇ ਜਾਵੇ, ਕੀ ਕਰੇ, ਉਹ ਕਰ ਸਕੇ, ਇਹ ਜਿਹਾ ਸੰਪਰਕ ਨਹੀਂ ਹੁੰਦਾ, ਗੱਲ ਦਾ ਪਤਾ ਹੁੰਦਾ। ਹੁਣ ਮੈਂ ਫਿਰ ਹੋਸਪਿਟਲ ਦੇ ਵਿੱਚ ਕੀ ਹੈ, ਸਰਸੇ ਇੱਕ ਹੋਸਪਿਟਲ ਦਾ ਜਿੱਥੇ ਪਤਾ ਕੀਤਾ ਮੈਂ, ਉੱਥੇ ਡਾਕਟਰ ਸਾਹਿਬ ਜਿਹਨੇ 200 ਪੇਸ਼ੈਂਟ ਵੇਖਣੇ, ਹੁਣ ਉੱਥੇ ਤੁਸੀਂ ਟੈਸਟ ਵੀ ਕਰਾਉਣ ਜਾਓਗੇ, ਡਾਕਟਰ ਨੂੰ ਵਿਖਾਇਆ, ਫਿਰ ਉਹ ਕਹਿਣਗੇ ਟੈਸਟ ਕਰਾਓ, ਫਿਰ ਤੁਸੀਂ ਟੈਸਟ ਕਰਾਓਗੇ, ਫਿਰ ਰਿਪੋਰਟ ਆਏਗੀ, ਫਿਰ ਤੁਸੀਂ ਜੇ ਬਲੱਡ ਟੈਸਟ ਕਰਾ ਲਓ, ਜੇ ਕੋਈ ਐਂਟੀਜਨ ਕਰਾ ਲਓ, ਫਿਰ ਸ਼ਾਮ ਪੈ ਜਾਏਗੀ, ਹੈ ਨਾ ਜੀ। ਤੇ ਪੂਰਾ ਦਿਨ ਪਿੰਡ ਤੋਂ ਜਾ ਕੇ ਤੁਹਾਨੂੰ ਪੂਰਾ ਦਿਨ ਸੜਕ ਤੇ ਹੀ ਰਹਿਣ ਦੀ ਲੋੜ ਹੋਏਗੀ, ਮਤਲਬ ਇਹ ਹਾਲਾਤ ਨੇ, ਜੀ ਸੰਪਰਕ ਨਹੀਂ ਤਾਂ ਬਹੁਤ ਖਰਾਬ ਹੋ ਜਾਣਗੇ ਇੱਕ ਪਾਸੇ। ਦੂਜੇ ਪਾਸੇ ਸਰਕਾਰ ਨੂੰ ਸਾਡੀ ਹੁਣ ਤੇ ਜਿਹੜੀ ਵਾਸਤਵਿਕ ਸਥਿਤੀ ਹੈ, ਜਿਹੜੇ ਸਾਡੇ ਕ੍ਰਾਈਸਿਸ ਨੇ, ਸਾਡੇ ਹੈਲਥ ਸਰਵਿਸਿਜ਼ ਦੇ ਜਿਹੜਾ ਖੋਖਲਾਪਣ ਹੈ, ਇਹ ਸਾਰੇ ਨੂੰ ਕੰਸਿਡਰ ਕਰਕੇ ਇਹਦੇ ਵਿੱਚ ਜਿਹੜੀ ਬਹੁਤ ਮਹਿਨ ਗੱਲਾਂ ਨੇ, ਜਿਹੜੀ ਬਹੁਤ ਵਿਵਹਾਰਿਕ ਹੋ ਸਕਦੀਆਂ ਨੇ, ਉਹਨਾਂ ਨੂੰ ਇਸਤੇਮਾਲ ਕਰਦੇ ਹੋਏ ਅੱਗੇ ਵਧਣਾ ਚਾਹੀਦਾ, ਸਾਡੇ ਐਗਜਿਸਟਿੰਗ ਜਿਹੜਾ ਉਹਨੂੰ ਤੇ ਜ਼ਿਆਦਾ ਵਧਾਉਣ ਦੀ ਗੱਲ। ਪਰ ਸਰਕਾਰ ਸਿਰਫ ਇਸ ਤੋਂ ਨਹੀਂ ਕੰਮ ਚਲਾ ਸਕਦੀ ਕਿ ਜਿਹੜਾ ਐਗਜਿਸਟਿੰਗ ਸਿਸਟਮ ਹੈ ਸਿਰਫ ਉਹ ਤੇ ਡਿਪੈਂਡ ਕਰੇ, ਸਰਕਾਰ ਨੂੰ ਇਹਦੇ ਵਿੱਚ ਵਿਸ਼ੇਸ਼ ਕਰਨ ਦੀ ਲੋੜ ਹੈ। ਸਰਕਾਰ ਨੂੰ ਅੱਜ ਵੀ ਇਹਦੇ ਵਾਸਤੇ ਬਹੁਤ ਵਿਸ਼ੇਸ਼ ਤਰ੍ਹਾਂ ਦਾ ਪੈਸਾ ਪਾਉਣ ਦੀ ਲੋੜ ਹੈ, ਜਿਹਦੇ ਰਾਹੀਂ ਸਾਧਨ ਜੁਟਾਏ ਜਾ ਸਕਣ। ਸਰਕਾਰਾਂ ਹਾਲੇ ਵੀ, ਜਿਵੇਂ ਸਰਕਾਰ ਨੇ ਕੀ ਕੀਤਾ, ਸਰਕਾਰਾਂ ਕਰ ਕੀ ਰਹੀਆਂ, ਹਰਿਆਣਾ ਸਰਕਾਰ ਨੇ 7 ਤਰੀਕ ਨੂੰ ਇੱਕ ਪ੍ਰੈਸ ਨੋਟ ਜਾਰੀ ਕੀਤਾ, ਇਹ ਕਿਹਾ ਅਸੀਂ ਜਿਹੜੇ 98,000 ਜਿਹੜੇ ਕੋਰੋਨਾ ਪੋਜ਼ਿਟਿਵ ਲੋਕ ਆਏ ਨੇ ਤੇ ਘਰਾਂ ਦੇ ਵਿੱਚ ਆਈਸੋਲੇਸ਼ਨ ਦੇ ਵਿੱਚ ਨੇ, ਅਸੀਂ ਉਹਨੂੰ ਇੱਕ ਕਿੱਟ ਦੇਵਾਂਗੇ, ਕਿੱਟ ਦੀ ਕੀਮਤ 4,000 ਤੋਂ 5,000 ਰੁਪਏ ਹੋਏਗੀ, ਤੇ ਉਹਦੇ ਵਿੱਚ ਕੀ ਹੋਏਗਾ, ਆਕਸੀਮੀਟਰ ਹੋਏਗਾ, ਥਰਮਾਮੀਟਰ ਹੋਏਗਾ, ਦਵਾਈਆਂ ਹੋਣਗੀਆਂ, ਬੁਕਲੈਟ ਹੋਏਗਾ ਕਿ ਕੀ ਕੀ ਕਿਵੇਂ ਕਿਵੇਂ ਦਵਾਈ ਲੈਣੀ ਹੈ, ਕੀ ਗੱਲ ਹੈ ਜੀ। ਹੁਣ ਉਹ 11 ਤਰੀਕ ਨੂੰ ਮੇਰੇ ਪਿੰਡ ਇੱਕ ਜਿਹੜਾ, ਜਿਹਨਾਂ ਦੇ 6 ਤਰੀਕ ਨੂੰ ਪੋਜ਼ਿਟਿਵ ਟੈਸਟ ਆਇਆ ਸੀ, ਉਹਨਾਂ ਨੂੰ 11 ਤਰੀਕ ਨੂੰ ਪਹੁੰਚੀ 5 ਦਿਨ ਬਾਅਦ, ਤੇ ਉਹ ਪਹੁੰਚਣ ਤੋਂ ਬਾਅਦ ਉਹਦੇ ਵਿੱਚ ਕੀ ਸੀਗਾ, ਡੋਲੋ ਟੇਬਲੇਟ ਸੀਗੀ, ਪੈਰਾਸੀਟਾਮੋਲ ਸੀ, ਇੱਕ ਸੀ ਕੈਪਸੂਲ ਸੀ, ਇੱਕ ਦਵਾਈ ਹੋਰ ਸੀ, 5-7 ਸਰਜੀਕਲ ਮਾਸਕ ਸੀ, ਦੈਟ ਵਾਸ ਦੈਟ ਦਾ ਐਂਡ, ਬਾਕੀ ਕੁਛ ਨਹੀਂ ਸੀ। ਹੁਣ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਲੋਕ ਉਹ ਨਹੀਂ ਗਾ,
थर्मामीटर नहीं गया, लोग कहते शरीर थोड़ा तपता जाए, बुखार लगता है, अच्छा लगता तक बुखार। ठीक है, मोटा अंदाजा ला रहे हो, तो ऑक्सीमीटर का तो भुली जाओ, मार्केट च मिलते नहीं, लोगों को है है नहीं। हुण सरकार ने पिंडां दे विच हर घर हर मरीज नूं नहीं भी दे सकती, जिहड़ा मैं कहा जिहड़े पिंडां प्रैक्टिशनर ने कोट एंड कोट मान्यता प्राप्त या गैर मान्यता प्राप्त, घट्टो घट इन्ने चले जाण पिंड दे हर जो आशा वर्कर ने उन्हां को होवे, पंचायत मैंबर कोल होवे, मतलब तुसीं हर घर च नहीं, घट्टो घट दो चार घरां च एक पहुंचा दे, तो लोग घट्टो घट इस चीज़ का वेखदे रह सकण कि भाई जी। ऑक्सीजन की बुखार किन्ना है। इस एक दूजा इन्ना पैसा पाने की लोड़ है कि जिहड़ी व्यवस्था नहीं हैगियां कितनी जा सकन, खड़िया हो सकदियां ने, सरकार ले भी ओदी पैसा ला कुछ नहीं कर रही, एक एक नीयत नहीं गी, जी कुछ समझ नहीं, पॉलिसी नहीं, समाज नू अंदर तक जानना नहीं चाहते, या जी शायद स्वीकार नहीं करना चाहते कि साड़ी हेल्थ सर्विसेज दिया इन्ना बुरा हाल है, नहीं क्यों, जो तुम ये करोगे तो पहला स्वीकार करना पड़ेगा, पहला जी सच वेखो कि हालात किन्ने खराब ने, साड़ी हेल्थ सर्विसेज किनिया खुलियां ने, फिर तुम जेब खोलो कि सरकार को जो पैसा वो पंप इन, फिर तुसी सख्ती ये करो कि उस बाद जेड़ा बंदा जिवें मैं कहा कोई लीडर चाहे प्रज्ञा ठाकुर हो चाहे कोई किसान लीडर हो, जो लोगों को गुमराह करने वाले बयान दिता है कि नहीं ये तो कुछ है ही नहीं, फिर उन्होंने बारे लोगों के सामने भी उन्होंने सच आना चाहिए कि वो किवें गुमराह कर रहे हैं, उन्होंने खिलाफ कार्रवाई भी होनी चाहिए। कार्रवाई भी होनी चाहिए। वेरी गुड जी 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 तुम कह सकते हो कि ये दवा ठीक नहीं, सरकार की आलोचना कर सकते हो, पर जी महामारी दे ये नहीं कर सकते कि नहीं नहीं तो कुछ है ही नहीं, छोड़ो परे क्यों पकड़ी जाने, नहीं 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 वो जिवें जिवें तो हम तुसी दुनिया लोगों के भी गुनाहगार हैं, तो रब ना करे कोई इदां दा कोई लीडर होवे जिहड़ा बार बार कहे असी। तुसी देखो गुरद्वारा साहब भी एक नॉर्मल एक किसान लीडर या किसी होर लीडर की गल छड़ दिए, पिंड दे विच एक बंदा वैसे ही कह देना करोना है नहीं, तो दो चार बच्चों के दिमाग से वैसे ही स्टक हो जाता कि हाँ है नहीं ये चीज़। तो आप 5-6 मिनट रह गए गुरद्वारा साहब, मैनू एक दो क्वेश्चन होर ने जेडे बड़ा 70, अज मैं रिपोर्ट पढ़ रहा, पहला 70-80 हूँ 80 तो 90% जोड़े उपकरण ने, चाहे ऑक्सीमीटर ने या कोई होर है, वो आप इंपोर्ट कर रहे हैं। करोना महामारी 2020 तो पहला दी आई हुई है करीब करीब इंडिया दे विच, ते वो जो विसलापन से असी 5 स्टेटा दिया इलैक्शन लगाता ये वो कि उदो जरूरत नहीं सी कि असी कोई यहोजी फैक्ट्रियां एटलीस्ट आप ऑक्सीजन के प्लांट ही होर ला लेंगे, हूँ आप 80-90% बाहरों इंपोर्ट कर रहे हैं। तुहानू लगता कि सरकार नू आने वाले चाहे रब ना करे कि तीसरी वेव आवे, पर तैयारी करने की वजह इन्हों प्लांट लाने चाहिए कि उपकरण आप बनाइए, ऑक्सीमीटर्स आप बनाइए, ऑक्सीजन दे प्लांट्स आप होर क्रिएट करिए, तुहानू नहीं लगता? गुरलाल जी ये गल बिल्कुल थोड़ी ठीक है, ये बारे तो कोई दो राय हो नहीं सकती, सरकारों ने प्रयास करने चाहिए ने, पर मैं जी एक गल फिर ठहर के कहना चाहता कि जो तो सरकार कहने जी वो तो सरकार कहने वो तो ध्यान रखिए कि सेंटर सरकार है एक स्टेट गवर्नमेंट सरकार, जी ये सेंटर गवर्नमेंट वो है वो पार्टी भी वो है जी फेडरलिज्म के पूरे विचार से कोई बिल्कुल ध्यान नहीं रखती, कोई परवाह नहीं करती, विश्वास भी नहीं करती, जी परंतु जी साडा देश है वो तो स्टेट गवर्नमेंट्स के दायित्व ने अधिकार भी ने, इस करके असि गुरद्वारा गल साहब एक करते हैं। कॉल आ रही है, आप कॉल लैके अगे वधदे हैं जी। सत श्री अकाल बाजवा साहब, बहुत बहुत स्वागत जी। गुरद्वारा साहब अपने हाँ जी नाल लगे हुए हैं, मैनूं पता तुसीं रेगुलर देखते हैं। हाँ जी हाँ जी हाँ जी हाँ जी वेलकम तुहाडा। हाँ मेरा एक दो निके निके सवाल हैं। हाँ जी एक तो पहला ये है भी ये जिहड़ा साल इंसीडेंट होया जी ਜਿਵੇਂ ਗੁਰਦਾਰਾ ਸਾਹਿਬ ਦੱਸ ਰਹੇ ਹੈ ਵੀ ਜਿਹੜੇ ਉੱਥੇ ਹਸਪਤਾਲ ਡਿਸਪੈਂਸਰੀਆਂ ਸਰਕਾਰੀ ਅਮਲਾ ਫੈਲਾ ਹੈ ਉੱਥੇ ਦਾ ਕੋਈ ਸਮਾਨ ਹੈ ਨਹੀਂ, ਸਾਰੀ ਕੰਟਰੀ ਦਾ ਇਹ ਹਾਲ ਹੈ। ਉਹ ਕੱਟਲ ਸਾਹਿਬ ਨੂੰ ਮੈਂ ਇਹ ਪੁੱਛਦਾ ਵੀ ਉਹ ਨਵਾਂ ਸੈਂਟਰ ਖੋਲ੍ਹ ਕੇ ਉੱਥੇ ਕੀ ਰੱਖਣਾ, ਸਹੀ ਗੱਲ ਹੈ ਜੀ। ਇਹ ਤਾਂ ਬਿਲਕੁਲ ਇੱਕ ਪੀ ਆਰ ਹੈ। ਔਰ ਸੈਕਿੰਡ ਚੀਜ਼ ਇਹ ਹੈ ਬਈ ਮੇਰਾ ਇੱਕ ਸੁਝਾਅ ਹੈ ਕੱਟੜ ਸਾਹਿਬ ਨੂੰ ਤੇ ਉਹਨਾਂ ਦੇ ਮਿਨਿਸਟਰਾਂ ਨੂੰ ਵੀ ਰਾਦਰ ਉਹ ਔਨ 에ਅਰ ਜਾਇਆ ਕਰਨ ਰੈਗੂਲਰਲੀ ਰੋਜ਼, ਤੇ ਆ ਜਿਹੜੇ ਲੋਕ ਕੁਐਕਰੀ ਇਹ ਫੈਲਾ ਰਹੇ ਹੈ ਇਹਨਾਂ ਲੋਕਾਂ ਨੂੰ ਰੋਕਣ। ਕੋਈ ਕਹਿੰਦਾ ਜੀ ਕਹੋ ਡੰਗ ਮੰਨ ਲਓ, ਕੋਈ ਕਹਿੰਦਾ ਯੇ ਕਰ ਲਓ, ਕੋਈ ਉਹ ਕਰ ਲਓ, ਸੋ ਉਹਨਾਂ ਲੋਕਾਂ ਦੇ ਕੇਸ ਬਣਾਉਣਾ ਚਾਹੀਦਾ ਜਿਹੜੇ ਲੋਕ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ। ਥੈਂਕ ਯੂ ਜੀ, ਧੰਨਵਾਦ ਭਾਈ ਸਾਹਿਬ, ਧੰਨਵਾਦ ਬਹੁਤ ਬਹੁਤ ਤੁਹਾਡਾ।
ਗੁਰਦੁਆਰਾ ਸਾਹਿਬ ਅੱਜ ਵਕਤ ਇਜਾਜ਼ਤ ਆਪਣੇ ਕੋਲ 3-4 ਮਿੰਟ ਹੈ, ਤੁਸੀਂ ਸਾਰੀ ਚੀਜ਼ਾਂ ਐਲੈਬੋਰੇਟ ਕਰ ਲਓ, ਪਰ ਆ ਜਿਹੜਾ ਕਾਓ ਡੰਗ ਦਾ ਆ ਜਾਂ ਕੋਈ ਹੋਰ ਪ੍ਰਗਿਆ ਠਾਕਰ ਆ, ਇਹ ਆਪਾਂ ਕਿਸ ਦਿਨ ਫਿਰ ਸੈਗਮੈਂਟ ਲਾਵਾਂਗੇ। ਸਰ ਕਿਸੇ ਦੇ ਖਿਲਾਫ ਕੋਈ ਨਹੀਂ ਹੈ, ਧਾਰਮਿਕ ਸਾਡੇ ਸਾਰੇ ਭੈਣ ਭਰਾ ਨੇ, ਪਰ ਆਹ ਜਿਹੜੀਆਂ ਚੀਜ਼ਾਂ ਇਹੋ ਜਿਹੀ ਮਹਾਂਮਾਰੀ 'ਚ ਆ ਰਹੀਆਂ, ਅਤੇ ਆਪਾਂ ਕਿਸ ਦਿਨ ਪੂਰਾ ਸੈਗਮੈਂਟ ਲਾਵਾਂਗੇ। ਬਾਕੀ ਬਾਜਵਾ ਸਾਹਿਬ ਦੇ ਤੁਸੀਂ ਕੁਐਸਚਨ ਲਏ ਤੇ ਜਿਹੜਾ ਤੁਸੀਂ ਐਲੈਬੋਰੇਟ ਕਰ ਰਹੇ ਸੀ ਜੀ। ਬਾਜਵਾ ਸਾਹਿਬ ਨੇ ਕਿਹਾ ਵੀ ਡਿਸਪੈਂਸਰੀਆਂ ਦੇ ਇਸ ਦਾ ਸਮਾਨ ਹੈ ਨਹੀਂ ਤੇ ਕੋਵਿਡ ਸੈਂਟਰ ਖੋਲ ਕੇ ਕੀ ਹੋਏਗਾ। ਜੀ ਨਹੀਂ, ਮੈਨੂੰ ਲੱਗ ਜੋ ਵੀ ਹਾਲਤ ਸਾਡੀ ਹੈ, ਨਹੀਂ ਗਾਇ ਸੱਚ ਹੈ, ਪਰੰਤੂ ਉਹਨੂੰ ਨਜਿੱਠਣ ਦਾ ਇੱਕ ਤਰੀਕਾ ਇਹ ਵੀ ਹੈ ਕੋਵਿਡ ਸੈਂਟਰ ਖੋਲ੍ਹ ਜਾਣ। ਇਸ ਕਰਕੇ ਨਾ ਸਿਰਫ ਇੰਨਾ ਹੈ, ਪਿੰਡਾਂ ਦੇ ਵਿੱਚ ਹਾਲਾਤ ਵੇਖੋ ਤਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਹਾਲਾਤ ਨਹੀਂ ਗਏ ਕਿ ਕੋਈ ਬੰਦਾ ਬਿਮਾਰ ਹੋ ਗਿਆ ਤਾਂ ਆਈਸੋਲੇਸ਼ਨ 'ਚ ਰਹਿ ਸਕਦਾ। ਜੀ ਇਸ ਕਰਕੇ ਪਿੰਡ ਦੇ ਸਕੂਲ ਦੇ ਵਿੱਚ, ਪਿੰਡ ਦੇ ਕਿਸੇ ਸਰਕਾਰੀ ਬਿਲਡਿੰਗ ਦੇ ਵਿੱਚ, ਤੇ ਪੰਚਾਇਤ ਦਾ ਦਾਇਤਵ ਦੇ ਦਿੱਤਾ ਜਾ ਕੇ ਸਰਕਾਰ ਵੀ ਉਹਦੇ ਵਿੱਚ ਮਦਦ ਕਰੇ, ਪੰਚਾਇਤ ਦੀ ਪੰਚਾਇਤਾਂ ਇਨੀਸ਼ੀਏਟਿਵ ਲੈਣ, ਲੋਕ ਆਜ ਇਨੀਸ਼ੀਏਟਿਵ ਲਵੇ, ਆਈਸੋਲੇਸ਼ਨ ਸੈਂਟਰ ਖੋਲ ਦਿੱਤੇ ਜਾਣ, ਉਹ ਵੀ ਬਹੁਤ ਯੂਸਫੁਲ ਹੋਏਗਾ। ਉੱਥੇ ਨਿਊਨਤਮ ਮੈਡੀਸਿਨ ਜਿਹੜੀਆਂ ਉਹ ਦਿੱਤੀਆਂ ਜਾਣ, ਉੱਥੇ ਉਸ ਤਰ੍ਹਾਂ ਦਾ ਖਾਣਾ ਦਿੱਤਾ ਜਾ ਸਕੇ, ਕਿਉਂਕਿ ਪਿੰਡਾਂ ਦੇ ਵਿੱਚ ਆਈਸੋਲੇਸ਼ਨ ਦਾ ਬਹੁਤ ਵੱਡਾ ਪ੍ਰੋਬਲਮ ਆ ਰਿਹਾ ਹੈ, ਇਸ ਜਿਹੜੀ ਵਿਵਹਾਰਿਕ, ਇਸ ਕਰਕੇ ਉਹ ਫੈਲ ਰਿਹਾ ਹੈ ਜੀ। ਇਸ ਤੋਂ ਤਾਂ ਜ਼ਰੂਰ ਹੈ ਹੀ ਹੈ। ਮੈਂ ਆਪਾਂ ਜਿਹੜੀ ਗੱਲ ਕਰ ਰਹੇ ਸੀ ਪਹਿਲਾਂ ਲਾਲ ਜੀ, ਕਿ ਸਰਕਾਰ ਨੂੰ ਪੈਸਾ ਲਾ ਕੇ ਤੇ ਪਲਾਂਟ ਲਾਉਣੇ ਚਾਹੀਦੇ ਨੇ, ਇਸੇ ਕਰਕੇ ਜਿਵੇਂ ਇਲੈਕਸ਼ਨ ਦੀ ਆਪਾਂ ਗੱਲ ਕਰੀਏ, ਇਲੈਕਸ਼ਨ 5 ਸਟੇਟ ਦੇ ਵਿੱਚ ਸੀ, ਉੱਥੇ ਲੋਕ ਲੜ ਰਹੇ ਸੀ ਇਲੈਕਸ਼ਨ ਕਰਕੇ, ਉਹਦੇ ਵਿੱਚ ਇੰਟਰਸਟ ਲੈ ਰਹੇ ਸੀ, ਠੀਕ ਗੱਲ ਹੈ, ਪਰ ਬਾਕੀ ਰਾਜਾਂ ਨੂੰ ਕਿਹਨੇ ਰੋਕਿਆ ਸੀ ਕਿ ਵਿਵਸਥਾ ਨਾ ਕਰ, ਉਹਨਾਂ ਨੇ ਕਿਉਂ ਨਹੀਂ ਕੀਤੀ ਵਿਵਸਥਾ? ਇਹ ਵੀ ਸਵਾਲ ਪੁੱਛਣਾ ਬਣਦਾ ਹੈ ਨਾ, ਬਣਦਾ ਬਿਲਕੁਲ ਜੀ ਬਿਲਕੁਲ। ਫਿਰ ਸਾਡੇ ਪ੍ਰਧਾਨ ਮੰਤਰੀ ਨੂੰ ਤਾਂ ਕਈ ਮਹੀਨੇ ਪਹਿਲਾਂ ਕਹਿਤਾ ਕਿ ਅਸੀਂ ਕਰੋਨਾ ਦੇ ਖਿਲਾਫ ਜੰਗ ਲੜ ਲਈ, ਜਿਨ੍ਹਾਂ ਨੇ ਜੰਗ ਲੜ ਲਈ, ਲੜ ਕੇ ਜਿੱਤ ਲਈ, ਜਿਨ੍ਹਾਂ ਨੇ ਜੰਗ ਲੜ ਲਈ ਕਰੋਨਾ ਦੇ ਖਿਲਾਫ ਤੇ ਜਿੱਤ ਵੀ ਲਈ, ਉਹਨਾਂ ਤੋਂ ਕਿਵੇਂ ਉਮੀਦ ਕਰੋਗੇ ਕਿ ਇਸ ਅੰਡਰਸਟੈਂਡਿੰਗ ਨਾਲ ਕੋਈ ਨਵੀਂ ਵਿਵਸਥਾ ਕਰਨ ਦੇ, ਨਵੇਂ ਪ੍ਰਬੰਧ ਕਰਨ ਦੀ ਸੋਚਣਗੇ? ਇਸ ਕਰਕੇ ਮੈਂ ਕਿਹਾ ਪਹਿਲੀ ਪ੍ਰੋਬਲਮ ਸਮਝਦੀ ਹੈ, ਦੂਜੀ ਪ੍ਰੋਬਲਮ ਨੀਅਤ ਦੀ ਹੈ, ਤੀਜੀ ਪ੍ਰੋਬਲਮ ਜਿਹੜੀ ਹੈ ਉਹ ਨੀਤੀ ਦੀ ਹੈ, ਨੀਤੀ ਦੀ ਹੈ, ਪਾਲਿਸੀ ਦੀ ਹੈ। ਜੀ ਤੁਸੀਂ ਸਾਰੀ ਗੱਲਾਂ ਇਕੱਠੇ ਕਰੋਗੇ ਫਿਰ ਕੋਈ ਗੱਲ ਹੋਏਗੀ, ਤੇ ਅਸਲ ਤੋਂ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ ਜੀ, ਉਹ ਹੈ ਸੈਂਸ ਆਫ ਇਰਸਪੋਨਸਿਬਿਲਿਟੀ, ਸੈਂਸ ਆਫ ਅਕਾਊਂਟੇਬਿਲਿਟੀ, ਆਈ ਐਮ ਨਾਟ ਅਕਾਊਂਟੇਬਲ। ਇਹ ਅਕਾਊਂਟੇਬਲ ਹੋਣ ਦਾ ਜਿਹੜਾ ਸੈਂਸ ਸਰਕਾਰਾਂ ਦੇ ਵਿੱਚ ਆਏਗਾ, ਉਹ ਤੋਂ ਹੀ ਸਮਝ ਵੀ ਬਣਾਉਣੀ ਪਏਗੀ ਉਹਨਾਂ ਨੂੰ, ਨੀਅਤ ਵੀ ਠੀਕ ਕਰਨੀ ਪਏਗੀ ਤੇ ਨੀਤੀ ਵੀ ਬਣਾਉਣੀ ਪਏਗੀ, ਤੇ ਸਰਕਾਰਾਂ ਨੂੰ, ਲੀਡਰਾਂ ਨੂੰ ਅਕਾਊਂਟੇਬਲ ਬਣਾਉਣ ਦਾ ਕੰਮ ਜਿਹੜਾ ਹੈ ਉਹ ਨਾਗਰਿਕ ਨੇ ਹੀ ਕਰ। ਜੇ ਨਾਗਰਿਕ ਨੇ ਬਹਿਸ ਨੂੰ ਫਿਰ ਕੀਤਾ, ਅੱਜ ਦੇ ਵਿੱਚ ਜਿਹੜਾ ਅੱਜ ਸਵਾਲ ਕੀ ਹੋ ਰਿਹਾ ਹੈ, ਸਾਰੇ ਪਾਸੇ ਤੁਸੀਂ ਸੋਸ਼ਲ ਮੀਡੀਆ, ਜਾਂ ਤਾਂ ਸਰਕਾਰ ਬੀਜੇਪੀ ਮੋਦੀ ਇਹਨਾਂ ਦੇ ਖਿਲਾਫ, ਇਹਨਾਂ ਦੇ ਸਤੁਤੀ ਗਾਨ, ਇਹਨਾਂ ਦੀ ਪ੍ਰਸ਼ੰਸਾ ਦੇ ਗੀਤ ਗਾਏ ਜਾ ਰਹੇ ਨੇ, ਇਹਨਾਂ ਦੀ ਤਾਰੀਫਾਂ ਹੋ ਰਹੀਆਂ ਜੀ, ਦੂਜੇ ਪਾਸੇ ਸਿਰਫ ਗਾਲੀਆਂ ਗਾਲਾਂ ਪੈ ਰਹੀਆਂ ਨੇ। ਹੁਣ ਇਹ ਜਿਹੜੇ ਗਾਲਾਂ ਤੇ ਸਤੁਤੀ ਦੇ ਵਿੱਚ ਦਾ ਜਿਹੜਾ ਸਪੇਸ ਹੈ, ਇਹ ਜਦੋਂ ਸਪੇਸ ਨਹੀਂ ਛੱਡ ਰਹਿ ਜਾਂਦਾ ਬਾਕੀ, ਉਦੋਂ ਮਹੀਨ ਸੰਜੀਦਾ ਗੰਭੀਰ ਗੱਲ ਨਹੀਂ ਹੋਈ। ਅਸਲ 'ਚ ਜਦੋਂ ਤੱਕ ਗੰਭੀਰ ਸੰਜੀਦਾ ਤੇ ਮਹੀਨ ਗੱਲ ਨਹੀਂ ਹੋਏਗੀ, ਬਾਰੀ ਗੱਲ ਨਹੀਂ ਹੋਏਗੀ, ਉਦੋਂ ਤੱਕ ਲੀਡਰਾਂ ਨੂੰ ਬਹੁਤ ਫਾਇਦਾ ਹੈ, ਕਿਉਂਕਿ ਇਸ ਇਸ ਤਰ੍ਹਾਂ ਦੇ ਰੋਲੇ ਰੱਪੇ ਜਿਹਦੇ 'ਚ ਉਹਨਾਂ ਨੂੰ ਅਕਾਊਂਟੇਬਲ ਨਹੀਂ ਹੋਣਾ ਪੈਂਦਾ। ਜੀ ਮੰਨ ਲਓ ਤੁਸੀਂ ਸਰਕਾਰ ਦੇ ਨਾਲ ਹੋ, ਮੋਦੀ ਸਾਹਿਬ ਦੇ ਨਾਲ ਹੋ, ਤੁਸੀਂ ਉਹਨਾਂ ਦੀ ਤਾਰੀਫਾਂ ਕਰ ਦਿਓ, ਦੂਜੇ ਪਾਸੇ ਮੈਂ ਗਾਲਾਂ ਕੱਢ ਦੂੰ, ਜੀ ਮੇਰੀ ਗੱਲ ਹਜੇ ਤੱਕ ਨਹੀਂ ਪਹੁੰਚਣੀ, ਤੁਹਾਡੀ ਗੱਲ ਮੇਰੇ ਤੱਕ ਨਹੀਂ ਪਹੁੰਚਣੀ, ਕੋਈ ਗੱਲ ਨਹੀਂ, ਬੋਲਣ ਵਾਲਾ ਸਮਾਜ ਤਾਂ 5-7% ਹੁੰਦਾ, 10% ਹੁੰਦਾ, 15 ਹੁੰਦਾ, ਜੀ ਜੀ 85% ਜਿਹੜਾ ਤਬਕਾ ਹੈ ਉਹਦੇ ਤੱਕ ਤੁਹਾਡੀ ਇਹ ਮੇਰੀ ਗੱਲ ਕਿਵੇਂ ਜਾਏਗੀ, ਚਾਹੀ ਨਹੀਂ ਸਕਦੀ। ਜੀ ਜੀ ਇਹ ਖਾਰਿਜ ਕਰਦਾ ਕਿ ਤੁਸੀਂ ਤਾਂ ਗੀਤਕਾਰ ਹੋ ਸਰਕਾਰ ਦੇ, ਮੈਨੂੰ ਖਾਰਿਜ ਕਰਦਾ ਕਿ ਇਹਨਾਂ ਤੇ ਗਾਲਾਂ ਕੱਢਣੀ ਹੈ ਨਹੀਂ ਕੱਢਣੀ, ਇਸ ਕਰਕੇ ਅੱਜ ਹੈ ਉਹ ਨਾ ਮੇਰੀ ਗੱਲ ਤੇ ਵਿਸ਼ਵਾਸ ਕਰ ਰਹੇ ਨਾ ਤੁਹਾਡੀ ਗੱਲ ਤੇ ਕਰ ਰਹੇ, ਇਸ ਤੇ ਫਾਇਦਾ ਕਿਹਨੂੰ ਹੈ? ਜਿਹੜੇ ਸੱਤਾ ਦੇ ਵਿੱਚ ਨੇਤਾ ਬੈਠੇ ਨੇ ਇੱਧਰ ਜਾਂ ਉੱਧਰ ਦੀ ਰਾਜਨੀਤੀ ਦੇ, ਉੱਥੇ ਤਾਂ ਫਾਇਦਾ ਹੈ ਜੀ, ਤੁਹਾਡਾ ਤੇ ਫਰਜ਼ ਹੈ ਕਿ ਸਾਡਾ ਡਿਸਕੋਰਸ ਜਿਹੜਾ, ਸਾਡਾ ਜਿਹੜਾ ਮੁਹਾਵਰਾ ਹੈ, ਸਾਡੀ ਜਿਹੜੀ ਗੱਲਬਾਤ ਹੋਵੇ ਉਹ 85% ਲੋਕਾਂ ਨੂੰ ਉਸ ਗੰਭੀਰ ਗੱਲਬਾਤ ਦੇ ਵਿੱਚ ਸ਼ਾਮਿਲ ਕਰ ਸਕੀਏ, ਉਹ ਵੀ ਬੋਲਣ, ਉਹ ਵੀ ਸਮਝਣ, ਠੀਕ ਗੱਲ ਦਾ ਫੈਸਲਾ ਕਰ ਸਕਣ, ਫਿਰ ਜਾ ਕੇ ਸਰਕਾਰਾਂ ਨੂੰ ਅਕਾਊਂਟੇਬਿਲਿਟੀ ਤੇ ਹੋਏਗੀ, ਸਰਕਾਰਾਂ ਤੇ ਦਬਾਅ ਪਏਗਾ, ਸਰਕਾਰਾਂ ਨੂੰ ਕਰ। ਜੀ ਜੀ ਗੁਰਦੁਆਰਾ ਸਾਹਿਬ ਤੁਸੀਂ ਬਹੁਤ ਸੋਹਣਾ ਐਲੈਬੋਰੇਟ ਕੀਤਾ ਕਿ ਦੋ ਚੀਜ਼ਾਂ ਐਕਸਟ੍ਰੀਮ 'ਚ ਬੈਠੀਆਂ ਨੇ, ਇੱਕ ਪਾਵਰ ਹੈ ਜਿਹੜੀ ਕਿ ਆਪਦਾ ਪ੍ਰਚਾਰ ਕਰ ਰਹੀ ਹੈ, ਦੂਜੇ ਬੰਦੇ ਅੱਕ ਕੇ ਐਕਸਟ੍ਰੀਮ 'ਚ ਬੈਠੇ ਗਾਲਾਂ, ਪਰ ਜਿਹੜਾ ਵਿਚਲੀ ਜਿੱਥੇ ਨੀਤੀ, ਜਿੱਥੇ ਸਾਰਥਕਤਾ, ਜਿੱਥੇ ਜ਼ਮੀਨੀ ਧਰਾਤਲ 'ਤੇ ਕੰਮ ਕਰਨ ਦੀ ਲੋੜ ਹੈ, ਇਸ ਟਾਈਮ ਵਿਹਲਾ ਪਿਆ, ਤੁਸੀਂ ਬਹੁਤ ਸੋਹਣਾ ਐਲੈਬੋਰੇਟ ਕੀਤਾ ਗੁਰਦੁਆਰਾ ਸਾਹਿਬ, ਤੁਸੀਂ
टाइम कढ़िया साढ़े लिए आप फिर किस दिन सैशन लावे क्योंकि विस्टा प्रोजेक्ट के क्वेश्चन से मेरे को हले मेरे को काउ डांग वाला वो आप बात करा किस दिन तुम अज टाइम कढ़िया राजीव गुदारा जी थोड़ा तो बहुत बहुत धन्यवाद अपना पूरा ख्याल रखना प्रार्थना करते हैं परमात्मा थोड़े तो परिवार को चढ़ती कला च रखे धन्यवाद जी थोड़ा बहुत दर्शकों सन राजीव गुदारा जी साढ़े जुड़े हुए बहुत सोहना उन्होंने कई चीज़ा बहुत सोहनिया क्लीयर कीतियां जिहड़ियां बीते 48 घंटिया तो बितले 60 घंटिया तो वरतियां वापर गईयां सीगियां ध्यान मंगदियां सीगियां ते क्वेश्चन बहुत ने पर हले टाइम इजाजत नहीं दे रहा आप कल फिर किसी नवे मेहमान नवे इशू ना तुहाडे रूबरू फिर आवांगे तुसीं अपना पूरा ख्याल रखियो मैनू गुलाल नूं दिओ इजाजत मेरे वल्लों प्यार भरी सत श्री अकाल नमस्कार आदाब ते शबा खैर